बन के शरीर बह गया, तेना गल्ला मिठिया च दिल लै गया। उदो तां मैं अगे पिछे घूमता हुंदा सी, हुण निक्के निक्के नखरे तो अक जाना है। या तो पहला कहिंदा सी कराऊं पूरी ऐश, हुण सूट जे दवाउणा पै गया बच जाना है। या तो पहला कहिंदा सी कराऊं पूरी ऐश, हुण सूट जे दवाउणा पै गया बच जाना है। हौसला तां अज वी ए कायम बल्लीए, कड्ड दे दिला तू सारे वहम बल्लीए। हौसला तां अज वी ए कायम बल्लीए, कड्ड दे दिला तू सारे वहम बल्लीए। कल्ला कल्ला शौक तेरा कर दूंगा पूरा, नी तू डरना रकन कोल तो नी हटदा। टॉप दा बटीक तेरे ना करवा दूं, हले चलदा ए हाथ थोड़ा टाइट जटदा। टॉप दा बटीक तेरे ना करवा दूं, हले चलदा ए हाथ थोड़ा टाइट जटदा। एक यद्दी मूवी छे महीने च दिखाउने, कदी शो ना दिखाया किसे कलाकार दा। दिन कोस दिया याद कर कर बस फोकियां फड़ा तू मैनू रेहा मारदा। ओ दिन कोस दिया याद कर कर बस फोकियां फड़ा तू मैनू रेहा मारदा। आखदा हुंदा सी तैनू छड़ी लैके जाऊं वे, तू जांदा पटियाले तक थक जाना है। या तो पहला कहिंदा सी कराऊं पूरी ऐश, हुण सूट जे दवाउणा पै गया बच जाना है। या तो पहला कहिंदा सी कराऊं पूरी ऐश, हुण सूट जे दवाउणा पै गया बच जाना है। जट दा सुभा जमा सिद्धा ते सरल, दस केड़ी गलो मत्थे ते तिउड़ी पौनिया। केड़ी देखे केड़ी छड़े बंदा, दस की करे फिल्मा दा महीने च सताई आउनिया। ओ केड़ी देखे केड़ी छड़े बंदा, दस की करे फिल्मा दा महीने च सताई आउनिया। छेती करवा दू टिक्का मत्थे वास्ते, नी जट पट्टियार कने मत्थे वाली लथदा। टॉप दा बटीक तेरे ना करवा दू, हले चलदा ए हाथ थोड़ा टाइट जटदा। पिताजी दा नाम जसविंदर सिंह है। ओहो बहुत सोनी पग बांधे ने। ओहो बहुत मेहनती इंसान ने। मेरे पिताजी रोज सवेरे स्कूटर ते बैठ के काम करन जांदे ने। वैसे ओ काम की करदे ने? मम्मी मम्मी आई पुत। मैं अपने पिताजी दे लेख विच की लिखा कि ओ केड़ा काम करदे ने? तस्वीर पुत लिख। तेरी माँ दा लहू पींदा या, अपने जम्मण आलिया दा नाम मिट्टी च रोलदा है, ते नित नवीं करतूतां करदा है। लिख लिख। मम्मी लेख ज्यादा वड्डा नहीं हो जू? ना पुत, हले तो होर दसदियां तेरे प्यो दियां करतूतां। लिख तां सही। आनी आनी आ। भाभी भाभी अपने जस्सी नूं पुलिस लैगी फड़ के। Thank you.
बार आ गई, कही तो जाना गलती होगी, अगे तो नहीं करता, एक बार माफ कर दो। ओए मुछा तू तानू कीतियां, तू हाथ जुड़ी जाना। मुछा लगी है जी, थले कर लेंगे, तुम एक बार बाहर तक कढ़ो। ओ बटे साहब आने वाले ने, ओही करनगे तेरे नाल गल, ओ भी अपने तरीके नाल। ओ ना ना जनाब, तुसीं मैनूं पुछ लो, जिहड़ा कुछ पुछना बड़े साहब बड़ी सख्ती नाल पुछणगे। मैं मलूक जिहा बंदा जी, मलूक बंदियां ते पटा सी गिल्ला करके फेरदे आ, जां तां बंदा सुधर जांदा जां फिर पक जांदा, समझ गया। ओ बाई जी मेरी गल तां समझो, ओ तीन बंदे पहला कुटन आले पए ने, चौथा तू आ गया, साडा काम तां वध गया, साडे कोले जमा ही टाइम है नहीं अज। आहो ਵਾਲਾ ਕੁੱਟਣ ਨੂੰ ਵੀ ਕੰਮ ਹੀ ਦੱਸਦੇ ਆ, ਜਦੋਂ ਕੰਮ ਕਰਦੇ ਹੋਣਗੇ ਉਹਨੂੰ ਕੀ ਕਹਿੰਦੇ ਹੋਣਗੇ। ਉਹ ਜੇ ਟਾਈਮ ਪਾਸ ਨਹੀਂ ਹੋ ਰਿਹਾ ਤਾਂ ਉਦੋਂ ਤੱਕ ਸਾਡੇ ਨਾਲ ਗੱਲ ਕਰ ਲੈ ਸ਼ੇਰਾ। ਤੁਸੀਂ ਕੌਣ ਹੋ ਬਾਈ ਜੀ? ਨਾ ਤਾਂ ਮੇਰਾ ਬਚਣਾ ਆ, ਪਰ ਲੋਕੀ ਮੈਨੂੰ ਬਚਣਾ ਬੈਲੀ ਕਹਿੰਦੇ ਆ। ਬੜੀ ਮਾੜੀ ਗੱਲ ਆ ਲੋਕਾਂ ਦੀ, ਐ ਚੰਗੇ ਭਲੇ ਬੰਦੇ ਨੂੰ ਅਵਾ ਤਵਾ ਥੋੜਾ ਬੋਲਣਾ ਚਾਹੀਦਾ ਭਾਜੀ। ਓਏ ਹੈਗਾ ਮੈਂ ਬੈਲੀ, ਸਮਝਿਆ? ਉਹ ਮਹਾਰਾਜ ਮੈਂ ਤੇਰਾ ਕੀ ਚੱਕ ਲਿਆ, ਮੈਂ ਉੱਤੇ ਨੂੰ ਕਿਉਂ ਚੜੀ ਜਾਂਦਾ? ਪਹਿਲੀ ਵਾਰੀ ਆਪਾਂ ਮਿਲੇ ਆ। ਪਹਿਲੀ ਵਾਰ ਮਿਲੇ ਆ? ਓਏ ਇੱਧਰ ਆ, ਇੱਧਰ ਆ। ਪਾਲੇ ਇਹਦੇ ਨੇੜੇ ਨਾ ਜਾ, ਕਈਆਂ ਨੂੰ ਕੁੱਟ ਕੇ ਭੁੱਲ ਜਾਂਦਾ ਤੇ ਕਈਆਂ ਨੂੰ ਭੁਲੇਖੇ ਨਾਲ ਕੁੱਟ ਦਿੰਦਾ। ਮਿਲੇ ਆ, ਭੁੱਲਣ ਦੀ ਬਿਮਾਰੀ ਹੈ, ਬੰਦਾ ਬਹੁਤ ਖਤਰਨਾਕ ਹੈ। ਉਹ ਮੈਂ ਤੁਹਾਡੇ ਤੇ ਹੈਰਾਨ ਆ, ਤੁਸੀਂ ਮੈਨੂੰ ਅੱਡ ਲਾਡਰਾ ਮਾਰ ਦੇਣਾ, ਇਹੋ ਜਿਹੇ ਬੰਦੇ ਨਾਲ ਬੰਦ ਕਿਉਂ ਕੀਤਾ ਮੈਨੂੰ? ਕਮਾਲ ਆ ਤੁਹਾਡੇ ਵਾਲੀ। ਹੈਲੋ, ਹਾਂਜੀ ਵੀਰ ਜੀ, ਪੱਕਾ ਪਹਿਲੀ ਵਾਰ ਮਿਲੇ ਆਪਾਂ? ਰੱਬ ਦੁਬਾਰੇ ਮਿਲਾ ਵੀ ਬਣਾ। ਹੈ ਮਹਾਰਾਜ, ਤਾਬਿਆਦਾਰ ਆ ਤੁਹਾਡੇ, ਇਹਦਾ ਮਤਲਬ ਫਿਰ ਬਚਣੇ ਦੇ ਬੈਲ ਬੁਨੇ ਨੇ ਤੂੰ ਮੰਨ ਗਿਆ ਫਿਰ? ਹੈ ਮੇਰੇ ਵਰਗੇ ਭੋਲੇ ਭਾਲੇ ਬੰਦੇ ਦਾ ਮੰਨਣਾ ਹੀ ਬਣਦਾ ਵੀਰ ਜੀ। ਭੋਲਾ? ਅੱਛਾ, ਮੇਰੇ ਵੀ ਦੱਸ ਦੋ ਮਹਾਰਾਜ, ਕਿਹੜੇ ਭੋਲ ਪੋਣੇ ਜਿੱਥੇ ਆਏ ਹੋ? ਪੁੱਛੋ ਨਾ ਵੀਰ ਜੀ, ਨਾ ਕਿਸੇ ਨਾਲ ਅੱਖੀਆਂ ਲਾਈਆਂ, ਨਾ ਕਿਸੇ ਨਾਲ ਦਿਲ ਵਟਾਇਆ, ਐਵੇਂ ਰੌਲਾ ਪੈ ਗਿਆ। ਐਡੀ ਮਾੜੀ ਤਾਂ ਕਦੇ ਵੀ ਨਹੀਂ ਹੋਈ। ਮਾੜੀ? ਮੈਨੂੰ ਪਤਾ ਵੀ ਤੇਰੇ ਵਰਗੇ ਬੇਗੈਰਤਾ ਦਾ ਘਰ ਵਾਲੀਆਂ ਕਿੰਨਾ ਕੁ ਹੇਜ ਕਰਦੀਆਂ, ਤੇ ਦੂਜੀ ਗੱਲ ਜਿੰਨੀਆਂ ਮਰਜ਼ੀ ਮਿੰਟਾਂ ਕਰਨੀਆਂ ਪੈਣ ਨਾ, ਚਾਹ ਘਰੋਂ ਪੀ ਕੇ ਆਇਆ ਕਰ, ਕਿਉਂਕਿ 450 ਰੁਪਏ ਬਣਦੇ ਤੇਰੇ ਨਾਲ ਦੇਣ ਵਾਲੇ, ਤੇ ਜਿੰਨਾ ਚਿਰ ਕਲੀਅਰ ਨਹੀਂ ਨਾ ਕਰਦਾ ਤੂੰ ਚਾਹ ਦੀ ਗੱਲ ਕਰਦਾ, ਤੈਨੂੰ ਤਾਂ ਮੈਂ ਚਾਹ ਪੱਤੀ ਵਾਲਾ ਟੱਬਾ ਨਹੀਂ ਰੱਖਾਂ ਮੇਰਾ। ਅੱਛਾ, ਐਡੀ ਵੀ ਗੱਲ ਹੈ ਨੀ ਕੋਈ, ਫਿਰ ਚਾਹ ਤੇਰੀ ਠੀਕ ਠਾਕ ਹੀ ਆ। ਮੇਰਾ ਚੱਲੀ ਨਾ ਤੂੰ ਆਪਣਾ ਦੇਖ, ਉਹ ਮੇਰੀ ਜਿੱਦਣ ਚੜਾਈ ਹੋਈ ਨਾ ਝਾਕੇਗਾ ਤਾਂ ਠਾ, ਤੇਰਾ ਮਿੰਟਾਂ ਕਰਿਆ ਕਰੇਗਾ ਸਰਦਾਰ ਜੀ, ਇੱਕ ਕੱਪ ਚਾਹ ਹੀ ਪੀਜੋ, ਨਾਲੇ ਆਪਣੇ ਡਰਾਈਵਰ ਨੂੰ ਕਿਹਾ ਕਰੋ ਮੇਰੇ ਖੋਖੇ ਕੋਲੋਂ ਗੱਡੀ ਹੌਲੀ ਲੰਘਾਇਆ ਕਰੇ, ਘੱਟਾ ਉੱਡ ਕੇ ਮੇਰੀਆਂ ਬਾਲੂ ਛਾਈਆਂ ਤੇ ਮੱਠੀਆਂ ਚ ਪੈਂਦਾ ਤੇ ਬਾਅਦ ਚ ਗਾਹਕ ਕਿਰਕ ਦੀ ਸ਼ਿਕਾਇਤ ਕਰਦੇ। ਉਸਤਾਦ, ਓਏ ਤੈਨੂੰ 20 ਵਾਰੀ ਕਿਹਾ ਉਸਤਾਦ ਨੀ ਕਹਿਣਾ, ਨਾਲੇ ਜੇ ਮੈਨੂੰ ਗੁਰੂ ਬਣਾਉਣਾ ਨਾ ਪਹਿਲਾਂ ਗੁਰ ਸਿੱਖ ਲਓ ਮੇਰੇ ਤੋਂ, ਟਾਈਮ ਦੀ ਪਾਬੰਦ ਬਣੂ। ਆ ਨੇਸਤੀਆਂ ਦਲਿੱਦਰ ਪਾ ਕੇ ਬਿਜ਼ਨਸ ਨਹੀਂ ਚੱਲਦੇ ਹੁੰਦੇ? ਮੈਨੂੰ ਲੱਗਦਾ ਬਾਦਸ਼ਾਹ ਸਵੇਰੇ ਸਵੇਰੇ ਭਰਜਾਈ ਨੇ ਤਬਿੱਲੀਆਂ ਲੱਗਦਾ। ਉਹ ਸਾਰਿਆਂ ਨੂੰ ਥੋੜਾ ਮੇਰੇ ਵਾਂਗੂ ਜਨਾਨੀ ਛੇਤਰ ਥੱਲੇ ਰੱਖਣੀ ਆਉਂਦੀ ਆ। ਅੱਛਾ, ਇੱਕ ਮਿੰਟ ਯਾਰ। ਹੈਲੋ, ਉਹ ਮੈਂ ਸਿਲੰਡਰ ਦਾ ਹੀਲਾ ਵਸੀਲਾ ਕਰਦਾ ਫਿਰਦਾ, ਆ ਗਿਆ ਬਸ। ਉਹ ਮੈਂ ਘੰਟੇ ਚ ਆ ਜੂੰਗਾ, ਤੂੰ ਸ਼ਾਂਤ ਰਹਿ। ਚੰਗਾ ਸ਼੍ਰੀਮਾਨ ਜੀ, ਭਰਜਾਈ ਦਾ ਫੋਨ ਸੀ। ਆਹੋ, ਜਨਾਨੀਆਂ ਨੂੰ ਅਕਲ ਹੁੰਦੀ ਆ ਕਿਤੇ? ਨੋ ਨੋ ਨੋ, ਆਪਦੇ ਸਿਲੰਡਰਾਂ ਸਲੂੰਡਰਾਂ ਦੇ ਵਾਂਝੇ ਵਹੀ ਜਾਂਦੀਆਂ ਨੇ, ਉਹ 100 ਕੰਮ ਹੁੰਦੇ ਨੇ ਬੰਦਿਆਂ ਨੂੰ, ਨਾਲੇ ਉਹਨੂੰ ਪਤਾ ਮੇਰੇ ਗੁੱਸੇ ਦਾ। ਅੱਛਾ, ਫਿਰ ਵੀ ਪ੍ਰਸ਼ਾਦ ਲੈ ਕੀ ਹਟੀ? ਲੈ ਕੇ ਦੇ ਕੇ। ਉਹ ਛੱਡ ਉਸਤਾਦ, ਤੂੰ ਦੱਸ ਕੋਈ ਨਵਾਂ ਸੌਦਾ? ਤੈਨੂੰ 20 ਵਾਰੀ ਕਿਹਾ ਉਸਤਾਦ ਨਹੀਂ ਕਹਿਣਾ, ਨਾਲੇ ਗੱਲ ਸੁਣੋ, ਸੌਦਾ ਉਹੀ ਆ, ਗਾਹਕ ਨਵੇਂ ਆ, ਪਹੁੰਚੋ ਸਾਈਡ ਤੇ। ਚੱਲ ਬਈ।
ਲਿਆਉਣ ਫੋਨ ਹੀ ਬੜੇ ਹੁੰਦੇ। ਹਾਂਜੀ ਭਾਜੀ। ਹਾਂਜੀ ਭਾਜੀ ਕਿੱਥੇ ਰਹਿ ਗਏ? ਭਾਜੀ ਬਸ ਆ ਗਿਆ ਜੀ, ਤੁਸੀਂ 2 ਮਿੰਟ ਵੇਟ ਕਰੋ, ਮੈਂ 10 ਮਿੰਟਾਂ 'ਚ ਆਇਆ। ਚਲਦੇ ਆਪਾਂ ਚਲਦੇ। ਹਾਂਜੀ ਆ ਗਿਆ ਭਾਈ। ਆ ਵਰਦੀ ਚਾਹ ਦਾ ਡੋਲੂ ਭਾਲਦੇ ਰਹੇ ਅੱਜ ਬਾਬਾ ਖੋਲੂ। ਜੈ ਜੈਕਾਰ ਮੇਰ ਕਰੂ ਸੱਚੀ ਸਰਕਾਰ। ਬੱਚਾ ਮੱਥੇ ਦੀਆਂ ਲਕੀਰਾਂ ਦੱਸਦੀਆਂ ਕਿ ਵਪਾਰ ਦੇ ਸਿਲਸਿਲੇ 'ਚ, ਕਾਰੋਬਾਰ ਦੇ ਸਿਲਸਿਲੇ ਵਿੱਚ ਕਿਤੇ ਬਾਹਰ ਚੱਲਿਆ। ਉਹ ਕਿਹੜੀਆਂ ਮੱਥੇ ਦੀਆਂ ਲਕੀਰਾਂ ਬਾਬਾ? ਮੈਨੂੰ ਪਤਾ ਤੂੰ ਮੈਨੂੰ ਫੋਨ ਤੇ ਗੱਲ ਕਰਦੇ ਨੂੰ ਸੁਣ ਲਿਆ, ਉਹੀ ਚੇਤੀ ਜਾਂਦਾ ਮੈਨੂੰ। ਭਗਤਾ ਜੋਗੀਆਂ ਨੂੰ ਬੋਲ ਕਮਾਉਣ ਲਈ ਬੋਲੀ ਦੇ, ਤੈਨੂੰ ਦੱਸਾਂ ਮੈਂ। ਹਾਂ, ਪਹਿਲੀ ਗੱਲ ਆਪਣੇ ਕਰੋਧ ਦੇ ਉੱਤੇ ਕਾਬੂ ਪਾ, ਦੂਜੀ ਗੱਲ ਬੱਚਾ ਆਪਣੇ ਦਿਲ ਦੀ ਗੱਲ, ਆਪਣਾ ਭੇਤ ਕਿਸੇ ਨੂੰ ਦੱਸਿਆ ਨਾ ਕਰ, ਤੀਜੀ ਗੱਲ ਜੋਗੀ ਤੈਨੂੰ ਇੱਕ ਉਪਾਅ ਦੱਸਣ ਲੱਗੇ ਆ, 5 ਲੈਚੀਆਂ, 2 ਲੌਂਗ ਤੇ 1 ਸੁਪਾਰੀ, ਮਾਸਾ ਕੁ ਚੂਨਾ ਲਾ ਕੇ ਇੱਕ ਲਾਲ ਰੰਗ ਦੇ ਕੱਪੜੇ ਦੇ ਵਿੱਚ ਬੰਨ ਕੇ ਰੱਖ ਲਾ, ਜਦੋਂ ਵੀ ਤਰਦੇ ਕਾਰੋਬਾਰ ਦੇ ਸਿਲਸਿਲੇ ਵਿੱਚ ਵਾਰ ਦੇ ਸਿਲਸਿਲੇ 'ਚ ਬਾਹਰ ਨਿਕਲਿਆ, 5 ਵਾਰ ਜਹਾ ਕੇ ਮੱਥੇ ਨੂੰ ਲਾ ਲਿਆ ਕਰ, ਜਿੱਦਾਂ ਹੀ ਜਿੱਦਾਂ ਵਰਤਦਾ ਹੀ ਵਰਤਾਂ। ਬਾਬਾ ਇੰਨਾ ਕੁਛ ਇਕੱਠਾ ਕਰਨ, ਇੱਕ ਮਿੱਠਾ ਪਾਣੀ ਨਾ ਲੈ ਕੇ ਲਾ ਲਿਆ ਕਰਾਂ ਮੱਥੇ ਨੂੰ, ਨਾਲੇ ਬਾਅਦ 'ਚ ਖਾਣ ਦੇ ਕੰਮ ਆ ਜਾਇਆ ਕਰੂ, ਬਰਕਤ ਆਪੇ ਡਬਲ ਹੋ ਜਾਣੀ। ਭਗਤਾ ਬੜਾ ਮਖੌਲੀਆਂ, ਬਾਬਿਆਂ ਨੂੰ ਹੱਸਦੇ ਹੱਸਦੇ ਵਿਦਾ ਕਰ ਰਿਹਾ, ਜੋਗੀ ਚੱਲਿਆ ਯਾਤਰਾ ਦੇ ਉੱਤੇ, ਪੁੰਨ ਖੱਟ ਲੈ, ਜੋਗੀਆਂ ਤੋਂ ਵਾਰ ਲੈ ਲੈ, ਕਿੱਦਾਂ ਜੋਗੀਆਂ ਨੂੰ ਕਰਾਰਾ ਜਾ ਭੋਜਨ ਕਰਾਵੇ ਕਿਤੇ। ਦੂਜਾ ਜਿਹੜਾ ਤੇਰੀ ਜੇਬ ਦੇ ਵਿੱਚ ਵੱਡਾ ਸਾਰਾ ਨੋਟ ਹੈ, ਕੱਢ ਕੇ ਮੇਰੀ ਜੇਬ ਦੇ ਵਿੱਚ ਪਾ ਦੇ। ਤੀਜਾ ਇੱਕ ਚੱਪਲਾਂ ਦਾ ਜੋੜਾ ਲੈ ਦੇ, ਫਿਰ ਜੈ ਜੈਕਾਰ ਮੇਰ ਕਰੂ ਸੱਚੀ ਸਰਕਾਰ। ਬਾਬਾ ਮਖੌਲੀਆ ਮੈਨੂੰ ਤੂੰ ਮਾੜਾ ਲੱਗਦਾ, ਆ ਲਿਸਟ ਬੜੀ ਲੰਬੀ ਨੀ ਚੱਕੀ ਫਿਰਦਾ। ਕਾਕਤਾ ਹੱਥ ਤੇਰਾ ਤੰਗ ਲੱਗਦਾ, ਬਾਬੇ ਤੇਰੇ ਉੱਤੇ ਨਿਹਾਲ ਨੇ ਅੱਜ ਤੈਨੂੰ ਕੁਛ ਨਾ ਕੁਛ ਦੇ ਕੇ ਜਾਣਾ, ਇੱਕ ਚਾਹ ਦੀ ਕੱਪੀ ਦਾ ਆਰਡਰ ਮਾਰ ਕੇ ਰਾਂ। ਹੈ ਤੂੰ? ਹਾਂ, ਇਹ ਤਾਂ ਮੈਨੂੰ ਨਹੀਂ ਬੁਲਾਉਂਦਾ, ਤੂੰ ਐਂ ਕਰ, ਆ ਮੇਰੇ ਵਾਲਾ ਆਸ਼ੀਰਵਾਦ ਇਹਨੂੰ ਦੇ ਦੇ, ਨਾਲੇ ਚਾਹ ਵੀ ਲੈ ਤੂੰ, ਮੇਰੇ ਕੋਲ ਜਮਾਂ ਹੀ ਟਾਈਮ ਹੈ ਨਹੀਂ। ਟਾਈਮ ਦੀ ਗੱਲ ਹੀ ਆ, ਟਾਈਮ ਤੇਰਾ ਅੱਜ ਬਾਹਰ ਆਪ ਤੈਨੂੰ ਦੱਸਾਂ ਵਾ, ਜ਼ਿਆਦਾ ਕੰਮ ਬਣਾਵੇ ਇੱਕ, ਬੈਠੋ ਬੈਠੋ ਮਾਰ। ਜੈ ਜੈ ਕਾਰ ਮੇਰ ਕਰੇ ਸੱਚੀ ਸਰਕਾਰ, ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ, ਕਾਰੋਬਾਰ ਦੇ ਸਿਲਸਿਲੇ ਵਿੱਚ, ਵਪਾਰ ਦੇ ਸਿਲਸਿਲੇ ਵਿੱਚ ਇੱਥੇ ਆਇਆ। ਚਿੰਤਾ ਨਾ ਕਰੋ ਜੀ, ਸੋਨਾ ਲੈ ਕੇ ਦਿਆਂਗੇ ਸੋਨਾ। ਪਰ ਭਾਜੀ ਅਸੀਂ ਤਾਂ ਪਲਾਟ ਲੈਣਾ। ਉਹ ਮਤਲਬ ਸੋਨੇ ਵਰਗਾ ਪਲਾਟ ਲੈ ਕੇ ਦਿਆਂਗੇ ਕੀ? ਜੇ ਅਸੀਂ ਉਹ ਦਵਾਈ ਦੀ ਆ ਵੀ ਮੁੜ ਕੇ ਪਾਰਟੀ ਸਾਨੂੰ ਲੱਭਦੀ ਫਿਰੇ, ਲੱਭਦੀ ਫਿਰਦੀ ਆ ਮਤਲਬ ਸੌਦਾ ਕਰਾ ਕੇ ਤੁਸੀਂ ਲੁਕ ਜਾਂਦੇ ਹੋ? ਉਹ ਮਹਾਰਾਜ ਅਸੀਂ ਕਿੱਥੇ ਜਾਣਾ, ਪੱਕੇ ਬੰਦੇ ਆ, ਸੌਦਾ ਹੀ ਇਹੋ ਜਿਹਾ ਲੈ ਦਈਦਾ ਵੀ ਅਗਲਾ ਕਹਿੰਦਾ ਇਹੋ ਜਿਹਾ ਹੋਰ ਦਵਾਓ, ਪਰ ਮਹਾਰਾਜ ਚੰਗੀਆਂ ਚੀਜ਼ਾਂ ਮਾਰਕੀਟ 'ਚ ਰੋਜ਼ ਰੋਜ਼ ਵੜਾਉਣੀਆਂ, ਕਿਉਂ ਜੀ? ਵੈਸੇ ਭਾਜੀ ਸੌਦੇ ਤੁਸੀਂ ਇੰਨੇ ਵੱਡੇ ਵੱਡੇ ਕਰਵਾਉਂਦੇ ਹੋ, ਹਾਂਜੀ, ਤੇ ਲਈ ਫਿਰਦੇ ਹੋ ਸਕੂਟਰ ਜਿਹਾ, ਗੱਲ ਸਮਝ ਨਹੀਂ ਆਈ। ਜ਼ਮਾਨੇ ਦੀ ਨਜ਼ਰ ਚੰਦਰੀ ਆ, ਨੀਵੇਂ ਹੋ ਕੇ ਚੱਲੀ ਦਾ। ਅੱਛਾ ਸਕੂਟਰ ਦੀ ਗੱਲ ਕਰਦੇ ਹੋ, ਮੈਂ ਤਾਂ ਇਹਦੀ ਲੈਟ ਟੁੱਟੀ ਹੋਈ ਆ 2 ਮਹੀਨੇ ਦੀ, ਉਹ ਨਹੀਂ ਪਾਉਂਦਾ, ਸਾਨੂੰ ਕਿਸੇ ਦੀਆਂ ਨਜ਼ਰਾਂ 'ਚ ਆਉਣਾ, ਕਿਉਂ ਜੀ? ਇਹ ਵੀ ਗੱਲ ਠੀਕ ਆ। ਤੂੰ ਬਾਈ ਆਪਾਂ 3 ਜਣੇ ਸਕੂਟਰ ਤੇ ਚੜੇ ਫਿਰਦੇ ਆ, ਕੋਈ ਪੁਲਿਸ ਪਾਸ ਦਾ ਚੱਕਰ ਤਾਂ ਨਹੀਂ? ਬਾਬੂ ਜੀ ਉੱਠਾ ਵਾਲਿਆਂ ਨਾਲ ਯਾਰੀ ਲਾ ਕੇ ਦਰਵਾਜ਼ੇ ਭੀੜੇ ਨਹੀਂ ਰੱਖੀਦੇ, ਪੁਲਿਸ ਤਾਂ ਠੋਕਦੀ ਆ ਸਾਨੂੰ ਸਲਾਮਾਂ। ਡੀਐਸਪੀ ਮੇਰਾ ਸਾਲਾ ਲੱਗਦਾ ਤੇ ਐਸਐਸਪੀ ਜੀਜਾ, ਤੁਸੀਂ ਪੁਲਿਸ ਪੁਲਿਸ ਨੂੰ ਛੱਡੋ, ਪਲਾਟ ਬਾਰੇ ਸੋਚੋ, ਪਲਾਟ ਬਾਰੇ। ਚਲੋ ਦੇਖਦੇ ਆ। ਮਹਾਰਾਜ ਹੁਣ ਹੀ ਦੇਖਣ ਨੂੰ ਇਹੋ ਜਿਹਾ ਲੱਗਦਾ ਇਹ, ਤਾਂ ਹੀ ਤਾਂ ਰੇਟ ਘੱਟ ਆ। ਇੱਥੇ ਤੁਸੀਂ ਜੰਗਲ ਚ ਮੰਗਣ ਲੱਗਦਾ ਦੇਖਿਓ, ਤੇ ਰੇਟ ਇਹਦੇ ਤਾਹਾਂ ਨੂੰ ਆਏ ਜਾਣੇ ਆ, ਜਿਵੇਂ ਅੱਗ ਲਾਈ ਤੇ ਛੁਰਲੀ ਛੁਰ ਹੋ ਗਈ। ਛੁਰਲੀ ਇੱਕ ਵਾਰੀ ਤਾਂ ਤਾਂ ਚਲੀ ਜਾਂਦੀ ਆ, ਬਾਅਦ ਚੋਂ ਤਾਂ ਡੱਕਾ ਵੀ ਨਹੀਂ ਲੱਭਦਾ। ਉਹ ਬਾਊ ਜੀ ਇਹ ਛੁਰਲੀ ਵੀ ਇੱਥੇ ਡਿੱਗੂ ਤੇ ਡੱਕਾ ਵੀ ਇੱਥੇ, ਤੁਸੀਂ ਚਿੰਤਾ ਹੀ ਨਾ ਕਰੋ। ਉਹ ਦੇਖੋ ਉੱਥੇ ਬਣਨਾ 7-12 ਹੋਟਲ, ਮਤਲਬ 7 ਸਟਾਰ ਹੈ ਜੀ, ਤੇ ਇਹਦੇ ਪਿਛਲੇ ਪਾਸੇ ਕੱਟੀ ਜਾਣੀ ਆ ਕਲੋਨੀ, ਤੇ ਇੱਥੋਂ ਨਿਕਲਣਾ ਬਾਈਪਾਸ, 2 ਘੰਟੇ ਸਿੱਧਾ ਜਲੰਧਰ। 2 ਘੰਟੇ 'ਚ ਕੀ ਮਤਲਬ? ਬਾਈਪਾਸ ਨੇ ਜਲੰਧਰ ਨੂੰ ਉਹਨਾਂ ਖਿੱਚ ਲਿਆਉਣਾ? ਮਹਾਰਾਜ ਉਹ ਬਾਈਪਾਸ ਨਹੀਂ ਇਹ ਜਿਹੜਾ ਤੁਸੀਂ ਸੋਚ ਰਹੇ ਹੋ, ਬਾਹਰਲੇ ਮੁਲਕਾਂ ਵਰਗਾ ਬਣਨਾ ਬਾਈਪਾਸ, ਅਮਰੀਕਾ ਦੀ ਕੰਪਨੀ ਨੂੰ ਦਿੱਤਾ ਸਰਕਾਰ ਨੇ, ਇਹਦੇ ਨਾਲ ਹੀ ਬਣ ਜਾਣਾ ਬੱਸ ਸਟੈਂਡ। ਬੱਸ ਸਟੈਂਡ ਉਹ ਤਾਂ ਹੁਣੇ ਬਣਿਆ ਮੋਹਾਲੀ, ਉਹ ਤਾਂ ਫੇਲ ਹੋ ਗਿਆ, ਚੱਲਿਆ ਹੀ ਨਹੀਂ, ਇੱਥੇ ਦੁਬਾਰੇ ਬਣਨਾ, ਤੇ ਨਾਲ ਹੀ ਜਹਾਜ਼ਾਂ ਦਾ ਅੱਡਾ। ਬਸ ਤੁਸੀਂ ਇਹ ਸਮਝ ਲਓ ਬਈ ਜਹਾਜ਼ ਚੋਂ ਉਤਰੇ ਬੱਸ, ਤੇ ਬੱਸ ਚੋਂ ਉਤਰੇ ਜਹਾਜ਼, ਇਹ ਹੀਰਿਆਂ ਦੀ ਚੀਜ਼ ਤੁਹਾਨੂੰ ਕੌਡੀਆਂ ਦੇ ਭਾਅ 'ਚ ਮਿਲ ਰਹੀ ਆ, ਸਿੱਟੋ ਸਾਈ। ਅੱਛਾ ਸਾਈਆਂ ਤੂੰ ਇਸ ਪਲਾਟ ਦੀਆਂ 3 ਲੈ ਕੇ ਖਾ ਗਿਆ, ਲੱਗਦਾ ਤੂੰ ਇਹਦਾ ਕੁਛ ਵੀ ਨਹੀਂ। ਚੱਲ ਅੱਜ ਤੇਰੀ ਪੱਕੀ ਰਜਿਸਟਰੀ ਕਰਦੇ ਆ, ਨਾਲੇ ਮਿਲਾਉਂਦੇ ਤੇਰੇ ਜੀਜਾ ਜੀ ਨੂੰ ਤੇ ਸਾਹ ਸਾਹਿਬ ਨੂੰ, ਹਾਂਜੀ ਮਤਲਬ ਡੀਐਸਪੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ। ਨਾ ਜੀ ਉਹ ਤਾਂ ਮੇਰੇ ਸਾਲੇ ਦਾ ਨਾਂ ਦਵਿੰਦਰ ਸਿੰਘ ਪੰਨੂ ਆ, ਉਹਨੂੰ ਅਸੀਂ ਪਿਆਰ ਨਾਲ ਡੀਐਸਪੀ ਕਹਿ ਲੈਂਦੇ ਆ, ਤੇ ਜੀਜਾ ਜੀ ਦਾ ਸ਼ਮਸ਼ੇਰ ਸਿੰਘ ਪੰਧੇਰ, ਉਹਨਾਂ ਨੂੰ ਐਸਐਸਪੀ। ਅੱਛਾ ਫੇਰ ਤਾਂ ਜਨਾਬ ਦੀ ਫੈਮਿਲੀ ਚ ਆਈਜੀ ਡੀਆਈਜੀ ਵੀ ਹੋਣਗੇ। ਇੰਨੀ ਉੱਚੀ ਸੋਚ ਹੈ ਨਹੀਂ ਸੀ ਜੀ ਸਾਡੇ ਬਜ਼ੁਰਗਾਂ ਦੀ। ਓਏ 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 ਓਏ
ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ ਮੈਨੂੰ ਲੱਗਦਾ ਬਾਬੇ ਨੇ ਜਿਹੜੀ ਸਵੇਰੇ ਚਗਲ ਮਾਰੀ ਸੀ ਸੱਚੀ ਹੋ ਗਈ ਬਾਈ ਜੀ ਫਸ ਤਾਂ ਮੈਂ ਗਿਆ ਜੀ ਕਨਫਰਮ ਕਰਨ ਲਈ ਮੈਨੂੰ ਆਏ ਤਾਂ ਦੱਸ ਦਿਓ ਵੀ ਤੁਸੀਂ ਹੈ ਕੌਣ ਪੰਜਾਬ ਪੁਲਿਸ ਜਾਣੀ ਇਹ ਕਹਿ ਲਓ ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ ਜਿਹੜੀ ਲਾਈਨ ਲਿਖੀ ਆ ਪੂਰੀ ਕੀਤੀ ਹੋਈ ਨਹੀਂ ਉੱਥੇ ਹੀ ਛੱਡਤੀ ਤਾਂ ਹੀ ਤਾਂ ਕੋਈ ਕੰਮ ਨਹੀਂ ਸਿਰੇ ਚੜਦਾ ਚਲੋ ਓਏ ਛੁੱਟੀ ਹੋ ਗਈ ਤੇਰੀ ਮੈਂ ਜੀ ਆਓ ਤੂੰ ਲੈ ਬਈ ਤੂੰ ਕਹੀ ਜਾਂਦੇ ਆ ਪੰਜਾਬ ਪੁਲਿਸ ਮਾੜੀ ਆ ਭੋਲੇ ਬੰਦੇ ਨੂੰ ਇਹ ਵੀ ਨਹੀਂ ਬਾਹਲਾ ਚਿਰੰਦ ਰੱਖਦੇ ਉਹ ਬਹੁਤਿਆ ਭੋਲਿਆ ਫੁਰਕ ਤਾਂ ਬਹੁਤ ਹੋਈ ਜਾਂਦੀ ਸੀ ਸਾਡੇ ਹੱਥਾਂ ਚ ਪਰ ਵੱਡੇ ਸਾਹਿਬ ਨੇ ਤੇਰੀ ਘਰ ਵਾਲੀ ਦੇ ਤਰਲਿਆਂ ਤੇ ਤਰਸ ਕਰ ਲਿਆ ਨਹੀਂ ਦੱਸ ਦਿੰਦੇ ਤੈਨੂੰ ਪੰਜਾਬ ਪੁਲਿਸ ਹੁੰਦੀ ਕੀ ਹੈ ਚੰਗਾ ਬਾਈ ਤੇਰਾ ਕੰਮ ਤਾਂ ਫਿਰ ਲੰਬਾ ਹੀ ਹੈ ਮੈਂ ਚੱਲਦਾ ਤੂੰ ਆਪਣੀ ਖੈਰ ਮਨਾ ਚੰਗਾ ਗਿਆ ਆ ਗਿਆ ਯਾਰ ਆ ਗਿਆ ਹੈਲੋ ਹੈਲੋ ਓ ਬਾਈ ਓ ਤੂੰ ਡੰਗਰ ਡਾਕਟਰ ਚੱਲੀ ਨੀ ਜਨਾਬ ਲੀਬਾ ਆ ਗਿਆ ਲੈ ਜਾ ਇਹਨੂੰ ਇੱਕ ਮਿੰਟ ਸਰ ਜੀ ਇੱਕ ਗੱਲ ਤੁਹਾਡੇ ਸਾਹਮਣੇ ਹੀ ਕਰਨੀ ਹੈ ਤੈਨੂੰ ਸ਼ਰਮ ਨਹੀਂ ਆਉਂਦੀ ਪੇਕਿਆਂ ਦੀ ਦਿੱਤੀ ਹੋਈ ਚੈਨ ਧਰ ਕੇ ਤੈਨੂੰ ਛੁਡਾਉਣ ਆਈ ਆ ਜੇ ਫਿਰ ਕੋਈ ਗਲਤ ਕੰਮ ਕੀਤਾ ਨਾ ਤੁਹਾਨੂੰ ਸੌਂ ਸਰ ਜੀ ਛੱਡਿਓ ਨਾ ਇਹਨੂੰ ਤੇ ਪੈਸੇ ਦੀ ਪਰਵਾਹ ਬਿਲਕੁਲ ਨਾ ਕਰਿਓ ਇਹ ਵਾਲੀਆਂ ਰਹਿ ਗਈਆਂ ਨਾ ਇਹਨਾਂ ਨੂੰ ਵੀ ਧਰਿਆ ਗੁੱਸੇ ਜਾ ਜਨਾਬ ਊਂ ਪਿਆਰ ਬਹੁਤ ਕਰਦੀ ਹੈ ਮੈਨੂੰ ਤੁਸੀਂ ਸਮਝਾਓ ਮਾੜਾ ਜਿਹਾ ਬਕਵਾਸ ਨਾ ਕਰ ਮਹਿਕਮੇ ਨੂੰ ਤੁਹਾਡੀ ਇਹ ਸੁਲਾ ਕਰਾਉਣ ਵਿੱਚ ਕੋਈ ਦਿਲਚਸਪੀ ਨਹੀਂ ਹੈਗੀ ਬੀਬਾ ਲੈ ਜਾ ਇਹਨੂੰ ਬਾਕੀ ਦੀ ਕਾਮਾਂ ਵਾਲੀ ਬਾਹਰ ਜਾ ਕੇ ਪਾਓ ਨਹੀਂ ਤਾਂ ਚੱਕ ਕੇ ਫੇਰ ਅੰਦਰ ਕਰ ਦੂੰ ਚਲੋ ਮੈਨੂੰ ਲੱਗਦਾ ਜਨਾਬ ਦਾ ਮੂਡ ਚੇਂਜ ਹੋ ਰਿਹਾ ਆਪਾਂ ਘਰੇ ਚੱਲੀਏ ਬਸ ਕਰ ਤੂੰ ਘਰ ਦਾ ਰਾਹ ਭੁੱਲ ਜਾ ਹੁਣ ਉਹ ਤਾਂ ਮੇਰੀ ਮਜਬੂਰੀ ਹੈ ਕਿ ਗੋਪੀ ਮੈਨੂੰ ਪੁੱਛ ਰਿਹਾ ਸੀ ਕਿ ਪਾਪਾ ਨੂੰ ਪੁਲਿਸ ਫੜ ਕੇ ਕਿਉਂ ਲੈ ਕੇ ਗਈ ਹੈ ਸਿਰਫ ਇਸ ਕਰਕੇ ਤੈਨੂੰ ਛੁਡਾਉਣ ਆਈ ਹਾਂ ਮੈਂ ਨਾਲੇ ਤੇਰਾ ਬੋਰੀਆ ਬਿਸਤਰਾ ਲੈ ਕੇ ਆਈ ਹਾਂ ਤਾਂ ਕਿ ਕੱਪੜੇ ਲੈਣ ਦੇ ਬਹਾਨੇ ਘਰ ਨਾ ਵੜੇ ਉਹ ਪਰ ਮੈਂ ਜਾਊਂ ਕਿੱਥੇ ਟੱਠੇ ਖੂਚ ਹੁਣ ਕੀ ਚੱਕੀ ਜਾਂਦਾ ਹਾਲੇ ਤਾਂ ਤੇਰੀ ਬੇਇੱਜ਼ਤੀ ਹੋਈ ਹੈ ਤੇਰੀ ਸੇਵਾ ਲਈ ਸਾਡੇ ਕੋਲ ਛਿੱਤਰਾਂ ਦਾ ਪ੍ਰਬੰਧ ਵੀ ਹੈਗਾ ਚੱਲ ਤੁਰਦਾ ਬਣ ਜਾਨਾ ਜਨਾਬ ਪਰ ਮੇਰਾ ਸਕੂਟਰ ਜੀ ਮਹਿੰਦਰ ਜਨਾਬ ਬੜਾ ਜਰਾ ਫਿਰ ਇਹਦਾ ਕਲੈਰੀ ਮੋਰ ਦਈਏ ਨੂੰ ਸਕੂਟਰ ਜਨਾਬ ਗੁੱਸਾ ਕਿਉਂ ਕਰਦੇ ਹੋ ਜੀ ਤੁਹਾਡਾ ਸਾਡਾ ਕਿਹੜਾ ਕੁਝ ਵੰਡਿਆ ਸਕੂਟਰ ਦਾ ਕੀ ਹੈ ਫੇਰ ਲੈ ਜਾਂਗੇ ਉਹ ਖੜ ਜਾ ਹੁਣ ਲੈ ਕੇ ਜਾਈ ਉਹ ਜਨਾਬ ਮੈਂ ਭੂੰਡ ਤੇ ਚਲੇ ਜਾਊਂ ਇੱਥੇ ਭਾਵੇਂ ਸਾਰੀ ਉਮਰ ਬੈਠਾ ਰਹੇ ਅੰਦਰ ਮੈਂ ਵੀ ਨਹੀਂ ਵਾੜਨਾ ਤੈਨੂੰ ਚੰਨੋ ਕਿਤੇ ਕੱਲੀ ਬਹਿ ਕੇ ਸੋਚੀਆਂ ਸੀ ਕੀ ਨਹੀਂ ਕੀਤਾ ਤੇਰੇ ਲਈ ਤੇਰੇ ਟੋਟਕਿਆਂ ਨਾਲ ਘਰ ਨਹੀਂ ਚੱਲਣਾ ਦਫਾ ਹੋ ਜਾ ਇਥੋਂ ਚੱਲ ਠੀਕ ਆ ਚਲੇ ਜਾਂਦਾ ਫਿਰ ਐਂ ਕਰ ਇੱਕ ਸਰਾਣਾ ਤੇ ਕੰਬਲ ਤਾਂ ਦੇ ਦੇ ਬੰਦੇ ਨੇ ਕਿਤੇ ਰਾਤ ਨਹੀਂ ਕੱਟਣੀ ਆ ਠੀਕ ਬੰਦਾ ਬਣ ਕੇ ਤੁਰ ਜਾ ਇਥੋਂ ਨਹੀਂ ਤਾਂ ਮੈਂ ਉਹੀ ਪੁਲਿਸ ਵਾਲਿਆਂ ਨੂੰ ਬੁਲਾ ਲੈਣਾ ਉਹੀ ਦੇਣਗੇ ਤੈਨੂੰ ਡਲ ਲੱਭਦੇ ਕੱਦੇ ਵੱਡਾ ਆ ਚੰਨੋ ਤੂੰ ਸਮਝ ਨਹੀਂ ਰਹੀ ਮੈਂ ਸੱਚੀ ਬਹੁਤ ਸ਼ਰਮਿੰਦਾ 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 ਹੋਣ ਲਈ ਸ਼ਰਮ ਚਾਹੀਦੀ ਹੈ ਸ਼ਰਮ ਅੱਜ ਫੇਰ ਕੱਟਤਾ ਮੇਰੇ ਹੈ ਨਹੀਂ ਵੱਡਾ ਆ ਸ਼ਰਮਿੰਦਾ ਹੋਣ ਵਾਲਾ ਚੰਨੋ ਮੈਂ ਸੱਚੀ ਚਲੇ ਜਾਣਾ ਤੈਨੂੰ ਮੈਂ ਦੱਸਾਂ ਐਂ ਬੇਇੱਜ਼ਤੀ ਹੁੰਦੀ ਹੈ ਜੋ ਤੂੰ ਕਰ ਰਹੀ ਹੈ ਹਾਂ ਤੇ ਉਹੀ ਤੇ ਕਰ ਰਹੀ ਹਾਂ ਸਮਝ ਨਹੀਂ ਆਉਂਦੀ ਤੈਨੂੰ ਇਹ ਤੋਂ ਵੱਧ ਹੋਰ ਕਿੱਦਾਂ ਕੀਤੀ ਜਾਂਦੀ ਹੈ ਤੂੰ ਹੀ ਦੱਸ ਦੇ ਮੈਨੂੰ ਗੱਲ ਤਾਂ ਇਹਦੀ ਵੀ ਠੀਕ ਆ ਚੱਲ ਠੀਕ ਆ ਚਲੇ ਜਾਂਦਾ ਫਿਰ ਐਂ ਕਰ ਮੇਰੇ ਪੁੱਤ ਨੂੰ ਮਿਲਾ ਦੇ ਇੱਕ ਵਾਰੀ ਬਸ ਦੋ ਮਿੰਟ ਮਿਲ ਲੈਣ ਦੇ ਹੈਂ ਤੇਰੇ ਤੇ ਨਹੀਂ ਆਪਣੇ ਪੁੱਤ ਤੇ ਤਰਸ ਖਾ ਕੇ ਮਿਲਵਾ ਰਹੀ ਹਾਂ ਤਾਂ ਕਿ ਇੱਕ ਵਾਰੀ ਉਹ ਆਪਣੇ ਪਿਓ ਨੂੰ ਵੇਖ ਲਵੇ ਠੀਕ ਆ ਠੀਕ ਆ ਗੋਪੀ ਪੁੱਤ ਆ ਗਿਆ ਪਾਪਾ ਤੇਰਾ ਚਲੋ ਤੂੰ ਐਂ ਕਰ ਜਾ ਕੁੜਤਾ ਪਜਾਮਾ ਲਿਆ ਅੱਜ ਭੱਜ ਦੌੜ ਬਹੁਤ ਮੈਂ ਥੱਕਿਆ ਪਿਆ ਰੈਸਟ ਕਰੀਏ ਥੋੜੀ ਕਰਾਨੀ ਆ ਰੈਸਟ ਖੜ ਜਾ ਹੁਣ ਕਿਹਨੂੰ ਕਰ ਰਹੀ ਪੁਲਿਸ ਨੂੰ ਜ਼ਿੰਮੇਵਾਰੀਆਂ ਸਾਂਭਣ ਜੋਗਾ ਨਹੀਂ ਹੁੰਦਾ ਨਾ ਮੁੜ ਕੇ ਨਾ ਆਈ ਪਾਪਾ ਪਾਪਾ ਮੌਕਾ ਵਿਚਾਰੀ ਦਾ ਹੁੰਦਾ ਅੰਦਰ ਹੋਣ ਨਾਲੋਂ ਬਾਹਰ ਜਾਣਾ ਠੀਕ ਹੈ ਠੀਕ ਆ ਗੋਪੀ ਪੁੱਤ ਕਹਿ ਦੇ ਆਪਣੀ ਮਾਂ ਨੂੰ ਹੁਣ ਮੈਂ ਉਦਣ ਹੀ ਮੁੜ ਕੇ ਆਊਂ ਜਿੱਦਣ ਵੱਡਾ ਬੰਦਾ ਬਣ ਗਿਆ ਜੀ ਸਤਕੇ ਪਰ ਇੱਕ ਗੱਲ ਯਾਦ ਰੱਖੀ ਮੇਰੀ ਜੱਸੀ ਜੇ ਇਸ ਵਾਰੀ ਤੂੰ ਕੋਈ ਪੁੱਠਾ ਸਿੱਧਾ ਕੰਮ ਕੀਤਾ ਤੇ ਅਗਲੀ ਵਾਰ ਮੈਂ ਗੋਪੀ ਦਾ ਮੂੰਹ ਵੀ ਨਹੀਂ ਵੇਖਣ ਦੇਣਾ ਤੈਨੂੰ ਤੁਰ ਜਾ ਇੱਥੋਂ ਚੰਗਾ ਚੰਨੋ ਜੇ ਤੂੰ ਜ਼ਿੰਦਗੀ ਗੁਜ਼ਾਰ ਲੇਂਗੀ ਸਾਡੇ ਤੋਂ ਬਗੈਰ
ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆ। ਚੱਲ ਚੱਲ ਦੇਖ ਲਾ ਰੋਕ ਲਾ ਹਲੇ ਵੀ, ਫੇਰ ਨਾ ਕਹੀਂ ਸੱਚੀ ਚੱਲਿਆ ਗਿਆ। ਤੂੰ ਜਾਣਾ ਵੱਜ ਜਾਂਦੀ ਹੁੰਦੀ ਆ ਇਹ ਲੋ ਪੀਤਾ ਮੇਰਾ। ਥੱਲੇ ਰੱਖ ਰੋਟੀ ਲਾ ਸਿੱਧਾ ਹੋ ਕੇ ਚਾਹੁੰਦਿਆ। ਜੱਸੀ ਸਿਆ ਚਾਹ ਦਾ ਕੱਪ ਤਾਂ ਤੈਨੂੰ ਕੋਈ ਧਾਰਾ ਨਹੀਂ ਦਿੰਦਾ, ਸਿਰ ਲੁਕਾਉਣ ਨੂੰ ਛੱਤ ਸਵਾਹ ਦੇਣੀ ਆ। ਉਹ ਸੱਤੇ ਨੂੰ ਕਰਕੇ ਦੇਖਦਾ ਉਹ, ਪਰ ਛੱਡ, ਜਿਹੜਾ ਕਹਿੰਦਾ ਸੀ ਮੈਂ ਜਨਾਨੀ ਨੂੰ ਜੁੱਤੀ ਥੱਲੇ ਰੱਖਦਾ ਉਹਨੇ ਤਾਂ ਚੱਕਿਆ ਨਹੀਂ, ਤੇ ਜਿਹੜਾ ਮੂੰਹ ਮੰਨਦਾ ਬਈ ਮੈਂ ਜਨਾਨੀ ਦੇ ਥੱਲੇ ਲੱਗਿਆ ਉਹਨੇ ਸਵਾਹ ਚੱਕਣਾ। ਬੇ ਘਰੇ ਤਾਂ ਹੋਏ ਹੀ ਸੀ, ਅੱਜ ਬੇ ਯਾਰੇ ਵੀ ਹੋ ਗਏ। ਮੇਰਾ ਸਾਰਾ ਦਿਨ ਖਰਾਬ ਕਰਕੇ ਆਪ ਤੂੰ ਆਰਾਮ ਨਾ ਪਿਘਲਾ ਰਿਹਾ, ਤੇਰੇ ਮਾਰਾ ਮੋਰਾਂ ਚ ਚਾਰ ਤੂੰ ਕਹਿ ਜਾ ਬਾਬਾ। ਮੈਂ ਤੇਰਾ ਕੀ ਚੱਕ ਲਿਆ, ਮੈਨੂੰ ਚੱਕੀ ਪਤਾ ਉੱਤੇ ਛੱਡ ਦੇ ਯਾਰ, ਛੱਡ ਦੇ ਬਾਬਾ ਯਾਰ। ਮੈਂ ਦਿਨੇ ਹੁੰਦਾ 24 ਘੰਟੇ ਥੋੜੀ ਹੁੰਦਾ, ਬਹਿ ਜਾ। ਪੈਗ ਮੈਂ ਲਾ ਰਿਹਾ, ਬਾਬੇ ਨੀ ਲਾ ਰਹੇ, ਬਾਬੇ ਤਾਂ ਆਰਾਮ ਕਰ ਰਹੇ ਨੇ ਬੈਗ ਦੇ ਵਿੱਚ, ਰੈਸਟ ਕਰ ਰਹੇ ਨੇ। ਤੂੰ ਪੈਗ ਲਾਏਗਾ? ਲਾ ਲੇਗਾ ਬਾਦਰ, ਇੱਕ ਗਲਾਸ ਦਿਓ ਸਾਹ ਬਾਦਰ ਨੂੰ, ਪੈਗ ਲਵਾਈਏ। ਨਾਲੇ ਔਖੇ ਨੀ ਹੋਈਦਾ ਹੁੰਦਾ, ਤੂੰ ਕਾਰੋਬਾਰ ਵਾਲਾ ਬੰਦਾ, ਤੜਕੇ ਕਾਰੋਬਾਰ ਦੀਆਂ ਵਪਾਰ ਦੀਆਂ ਗੱਲਾਂ ਕਰਦਾ ਸੀ, ਹੁਣ ਘਰੋਂ ਬਾਹਰ ਹੋਇਆ ਫਿਰਦਾ, ਲੱਗਦਾ ਘਰੋਂ ਖੜਦਾ ਤੈਨੂੰ। ਗੱਲ ਸੁਣ, ਸਵੇਰੇ ਤੂੰ ਜਿਹੜੀ ਚਵਲ ਮਾਰੀ ਸੀ ਉਹ ਸੱਚੀ ਹੋ ਗਈ, ਪਰ ਆਹ ਤੂੰ ਮਾਰੀ ਨਹੀਂ ਸੀ, ਇਹਦਾ ਤੈਨੂੰ ਕਿਵੇਂ ਪਤਾ ਲੱਗ ਗਿਆ? ਸਾਡੇ ਘਰੇ ਗਿਆ ਸੀ। ਮੈਂ ਕਿਸੇ ਘਰੇ ਜਾ ਕੇ ਕੀ ਕਰਨਾ ਯਾਰ, ਇਹਦੀਆਂ ਕਿਹੜਾ ਖਬਰਾਂ ਆਉਂਦੀਆਂ ਨੇ, ਨਾਲੇ ਪਤਾ ਕਰਨ ਨੂੰ ਕੀ ਹੈ, ਇਹ ਕਿਹੜਾ ਕਿਸੇ ਮੰਤਰੀ ਦਾ ਘਟਾਲ ਹੈ? ਹੈਂ, ਵੱਡੀ ਗੱਲ ਨਹੀਂ ਹੈ। ਦੇਖ ਆਹ ਲੀੜੇ ਤੇਰੇ ਤੜਕੇ ਵਾਲੇ ਪਾਏ ਹੋਏ ਨੇ, ਨਾਲ ਤੂੰ ਬੈਗ ਚੱਕੀ ਫਿਰਦਾ, ਜੇ ਕਿਤੇ ਤੂੰ ਜਾਣਾ ਹੁੰਦਾ ਤੂੰ ਬੱਸ ਸਾਡੇ ਤੇ ਹੁੰਦਾ, ਜਾਂ ਹੁੰਦਾ ਤੂੰ ਸਟੇਸ਼ਨ ਤੇ, ਤੂੰ ਫਿਰਦਾ ਇੱਥੇ ਹਾਥੇ ਦੇ ਉੱਤੇ। ਬਾਕੀ ਤੂੰ ਗੱਲਾਂ ਸੱਚੀਆਂ ਹੋਣ ਵਾਲੀ ਗੱਲ ਕਰਦਾ, ਜਿਵੇਂ ਤੂੰ ਕਹਿੰਦਾ ਚਵਲ ਮਾਰਦਾ, ਆਪਾਂ ਹਵਾ 'ਚ ਗੱਲ ਛੱਡ ਦੇਈ ਦੀ ਹੈ, ਜਿਹਦੀ ਸੱਚੀ ਹੁੰਦੀ ਆ ਉਹ ਬਾਬਾ ਮੰਨ ਲੈਂਦਾ, ਜਿਹਦੀ ਨਹੀਂ ਸੱਚੀ ਹੁੰਦੀ ਉਹ ਸਾਡੇ ਕੋਲ ਆਉਂਦਾ ਹੀ ਨਹੀਂ। ਆ ਕੀਤੀ ਹੈ ਭਰਾਵਾਂ ਵਾਲੀ ਗੱਲ। ਮਤਲਬ ਤੂੰ ਠੱਗ ਟਾਈ ਬਾਬਾ? ਨਾ ਨਾ, ਠੱਗ ਟਾਈ ਬਾਬਾ ਬਣਨ ਤਾਂ ਟਾਈਮ ਲੱਗੂਗਾ, ਉਹ ਵੱਡੇ ਜਗਾੜ ਨੇ, ਆਪਾਂ ਤਾਂ ਹਲੇ ਸਟਰਗਲ ਜੀ ਦੇ ਵਿੱਚ ਆ, ਆਪਾਂ ਹੈਗੇ ਨਿੱਕੇ ਮੋਟੇ ਜੋ। ਆ ਦੇ ਆ ਯੋਗੀ ਵਾਲਾ ਬਾਣਾ ਪਾਈਦਾ, ਉਹ ਲੋਕ ਬਾਣੇ ਨੂੰ ਸਲਾਮਾ ਕਰਦੇ ਨੇ, ਕਿਸੇ ਨੂੰ ਕੀ ਪਤਾ ਵੀ ਬਾਣੇ ਦੇ ਵਿੱਚ ਸਾਧ ਹੈ ਕਿ ਚੋਰ ਹੈ। ਲੋਕ ਪੈਸੇ ਦੇਈ ਜਾਂਦੇ ਆ, ਆਪਾਂ ਲਈ ਜਾਂਦੇ, ਤੇ ਰਾਤ ਨੂੰ ਬਿਬਲ ਦੇ ਵਿੱਚ ਵਰਦੀ ਦੇ ਵਿੱਚ ਬਣ ਜਾਣ ਕਰੀਦਾ। ਯਾਰ ਬੰਦਾ ਤੂੰ ਕਲਾਕਾਰ ਆ ਪਰ ਮੇਰੀ ਸਮਝੋ ਬਾਹਰ ਆ, ਪਤੰਦਰਾ ਮੈਂ ਦੁਨੀਆ ਨੂੰ ਵੇਚ ਕੇ ਖਾ ਜਾ ਤੇ ਡਕਾਰ ਨਾ ਮਾਰਾ, ਤੂੰ ਮੇਰੇ ਡੈਲ ਘੁਮਾਈ ਜਾਂਦਾ। ਬਾਬਾ ਮੈਂ ਬਹੁਤ ਔਖਾ, ਮੇਰਾ ਕੋਈ ਘਰ ਹਾਲ ਸਾਹ ਲੈ ਲੈ, ਆਰਾਮ ਨਾਲ ਬਹਿ ਜਾ, ਰਮਾਨ ਨਾਲ ਬੈਠ, ਤੈ ਜੋ ਕੇ ਗੱਲ ਕਰੀ ਦੀ ਹੈ, ਜਿਵੇਂ ਆਸ਼ਕ ਮਸ਼ੂਕ ਦੇ ਨਾਲ ਗੱਲਾਂ ਕਰਦਾ, ਜਿਵੇਂ ਬਾਬੇ ਗੱਲਾਂ ਕਰਕੇ ਪ੍ਰਭਾਵਿਤ ਕਰਦੇ ਬੀਬੀਆਂ ਨੂੰ, ਤੇ ਬੀਬੀਆਂ ਨਿਓ ਨਿਓ ਮੱਥੇ ਟੇਕਦੀਆਂ। ਹੈਂ, ਦੂਜਾ ਗੱਲਾਂ ਬਣਾਉਣੀਆਂ ਸਿੱਖ, ਗੱਲਾਂ ਬਣਾਉਣੀਆਂ। ਤੂੰ ਐਂ ਤਾਂ ਮੈਂ ਪ੍ਰਾਪਰਟੀ ਡੀਲਰ ਆ, ਤੀਜਾ ਦੱਸ। ਤੀਜੀ ਗੱਲ ਇਹ ਮਿੱਤਰਾ, ਪੈਸੇ ਕਮਾਉਣ ਦੇ ਦੋ ਢੰਗ ਆ, ਪਹਿਲਾ ਮਿਹਨਤ ਨਾਲ ਕਿਰਤ ਕਰਕੇ ਕਮਾਓ, ਦੂਜਾ ਫਿਰ ਸੰਗ ਸ਼ਰਮ ਲਾ ਕੇ ਸਾਈਡ ਤੇ ਧਰ ਦੋ। ਹਾਂ ਠੀਕ ਆ, ਤੇਰੇ ਯੈਸ, ਔਨ ਡਿਊਟੀ ਹੋਰ ਆਫ ਡਿਊਟੀ ਹੋਰ। ਬਾਬਾ ਵੇ ਕਲਾਮ ਰੋਡ ਨੀ ਨਿੱਕੀਏ ਲਾ ਦੇ ਦੋ। ਨਾ ਨਾ ਨਾ, ਨਿੱਕੀ ਕੰਨੀ ਨੀ ਜਾਣਾ, ਬਾਬਿਆਂ ਕੰਨੀ ਰਹਿਣਾ, ਤਾਂ ਗੱਲ ਬਣੂ।
जे गल बनूगी तो गल्लां सच्चियां निकलणगियां ते लोक पैसे देणगे, लोक पैसे देणगे बाबे फन शान करके आराम नाल लंबियां जाण के सो जाणगे। ओ यार सौण तो याद आ गया, मेरे कोल तो सौण दा भी है नहीं कोई प्रबंध है कोई जगह। आई हैव टू फ्लैट्स, एक तू सौ जी दूजे च मैं। ले चक अपना बैग ते मैं चकदा अपना बैग, चल चलिए मित्रा आ लिख ली मेरे खाते चो जोगी दलीप नाथ। चलो तेन सलाह मैं तेन बहुत वधिया देती हां। ओ हेलो गल सुन, मैनू लगदा फ्लाइट पिछे रह गए। हुण चौथी सलाह, कदे भी पिछे मुड़ के नहीं देखना, अगे ही देखना। आ फ्लैट मेरा ओ तेरा, अपने बैग नु सिट सराहना बना ते इत्थे मेरा वीरा सन ला। ओए आहा बैग चाहिदा है ता मेनू आवाज ला। गुड नाइट जय जयकार मेर करो सच्ची सरकार, मेरे मछलियां लगीना रसलियां मेनू आखरी पिंड शरीफपुरा चढ़ता है गया, जिवे बड़े की गड्डी होंदी है। शरीफपुरा ओए मेरा बैग। हेलो। हां चन्नू। नहीं पापा मैं गोपी बोल रहा। गोपी तू स्कूल नहीं गया अज करी है? ओ पापा मेरा ना ढिड पीड़ हुंदा सी। सारा मेरे ती चलेगा। हां जी हां जी। ओए बहाने ना बनाया कर, जा भी स्कूल जाया कर बंदा बन के। चल मम्मी ना गल करा। रहन दो पापा, का तो पंगा लंदे हो। अरे प्यो नहीं मत करिया। पापा मेरा पता है ता तुहाडे लई औखा, पर कोई वधिया जे काम कर लब्बी छेती करी आ जो, मेरा तुहाडे बिना दिल नहीं लगदा। मैं आउना पुत, नाले आउंदा आउंदा गेम लेके हले तेनू घरों कड्डे रात भी नहीं हुई। घरों कड्डन दा मतलब है कि हुण तू इस घर दा हिस्सा नहीं है। मुड़े नहीं तो उदों तक सानू फोन भी ना करी, समझ गया? चन्नो मेरी गल सुन, चन्नो देख। हेलो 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 किवें भाई? इन्नी हेलो हेलो इन्नी हेलो हेलो लाइया, इथो टेलो तो रब नू ही ला लिया फोन। आहो ला लिया रब नू। फिर किवें छक्या नहीं के कटता? ले देखिया नहीं यार पिंड च कदे किना दे आया? ओ राह भुल के आ गया, पर हुण जाना भी किथे? तू ही ला चल अपने घरे। ओ जा भरावा, आ पिंड दे लोग मैनू अमली कहंदे ने, मन लगदा तू मैथों वड्डा नशा पत्ता करदा कोई। लवा दे जे पूरा है कुछ। हैं ओ चल मेरे पल्ले तां छणकना भी नहीं। सच्ची होए
ਓਏ ਮੇਰਾ ਕਹਿਣ ਦਾ ਮਤਲਬ ਆ ਹੈ ਨਹੀਂ ਮੇਰੇ ਕੋਲੇ ਕੁਛ ਫਿਰ ਤਾਂ ਜਮਾ ਹੀ ਨੰਗ ਹੈ ਸਾਡੇ ਵਰਗਾ ਹੀ ਹੈ ਇੱਥੇ ਵੀ ਸਾਰੇ ਇਹੋ ਜਿਹੇ ਹੀ ਨੇ ਕੀ ਮਤਲਬ ਆ ਤੇਰਾ ਦੱਸਦਾ ਸਾਰੇ ਪਿੰਡ ਦੀ ਊਂ ਆਈ ਚਲਾਈ ਤਾਂ ਚੱਲਦੀ ਹੈਗੀ ਪਰ ਦੁਨੀਆ ਤਰੱਕੀ ਕਰਕੇ ਚੰਦ ਦੇ ਪਰਲੇ ਪਾਸੇ ਉਤਰ ਗਈ ਤੇ ਸਾਡੇ ਵਾਲੇ ਹਲੇ ਤੱਕ ਮੋਬਾਈਲਾਂ ਦੇ ਨਹੀਂ ਪਹੁੰਚੇ ਰੇਂਜ ਹੀ ਨਹੀਂ ਆਉਂਦੀ ਓਹੋ ਅੱਛਾ ਬਸ ਸਾਡੇ ਨਹੀਂ ਆਉਂਦੀ ਕੋਈ ਆਹ ਦਿਹਾੜੀ ਚ ਟੈਂਪੂ ਜ਼ਰੂਰ ਆਉਂਦਾ ਦੋ ਵਾਰੀ ਬੱਤੀ ਮਸਾਂ ਪਹੁੰਚੀ ਹੈ ਸਰਕਾਰੀ ਪਾਣੀ ਤਾਂ ਹਲੇ ਤੱਕ ਨਹੀਂ ਆਇਆ ਤੂੰ ਲਾ ਲੈ ਸਕੂਲ ਨਹੀਂ ਹੈ ਹਸਪਤਾਲ ਨਹੀਂ ਹੈ ਤੂੰ ਆਏ ਲਾ ਲੈ ਜੇ ਵੇਲੇ ਕਵੇਲੇ ਕੋਈ ਢੱਲਾ ਮੱਠਾ ਹੋ ਜਾਏ ਨਾ ਉਹ ਸ਼ਹਿਰ ਪਹੁੰਚਣ ਤੋਂ ਪਹਿਲਾਂ ਉਹਦੀ ਉਹੀ ਭੀ ਬੋਲ ਜਾਂਦੀ ਹੈ ਨਾਲੇ ਤਰੱਕੀ ਤਰੁੱਕੀ ਮੁਲਕ ਨੇ ਕੀਤੀ ਹੋ ਬਾਈ ਪਤਾ ਨੀ ਪਰ ਸਾਡੇ ਤਾਂ ਜੂਨ 47 ਵਾਲੀ ਹੋਈ ਹੈ ਪਰ ਊ ਇੱਥੇ ਚੜੀ ਲੱਥੀ ਦੀ ਵੀ ਕਿਸੇ ਨੂੰ ਕੋਈ ਪਰਵਾਹ ਨੀ ਸਾਰੇ ਪਿੰਡ ਦਾ ਇੱਕ ਅਸੂਲ ਹੈ ਉਹ ਕਹਿੰਦੇ ਨੀ ਹੁੰਦੇ ਹੱਲੇ ਨੀ ਤੇ ਲਾ ਕਰਦੀ ਮੇਲਾ ਮੇਲਾ ਆ ਜਿਵੇਂ ਸਾਡਾ ਜਾਗਰ ਸਿੰਘ ਦੇਖ ਲਾ ਹੋਰ ਵੀ ਜਾਗਰਾ ਕਿਵੇਂ ਆ ਉਹ ਵੀ ਰਿਹਾ ਤੇਰੇ ਕੋਲੇ ਤਾਂ ਜਿਵੇਂ 15 ਪਿੰਡਾਂ ਦੀ ਜਗੀਰ ਹੁੰਦੀ ਆ ਉਹ ਸ਼ਰਮ ਕਰੀ ਨੀ ਹੁੰਦੀ ਆ ਸ਼ਰਮ ਇਹ ਤਾਂ ਗੱਲ ਕਰੋ ਬਾਈ ਟਿਊਬਵੈਲ ਖੁਣੋ ਮੀਹਾਂ ਦੇ ਸਿਰ ਤੇ ਖੇਤੀ ਕਰਦੇ ਆ ਤੇ ਐਤਕੀ ਮੀਂਹ ਵੀ ਨੀ ਪਿਆ ਨਹੀਂ ਤਾਂ ਤੈਨੂੰ ਦਿਖਾ ਦਿੰਦੇ ਵੀ ਜੱਟ ਦੀ ਟੌਰ ਕਹਿੰਦੇ ਕਿਹਨੂੰ ਆ ਓ ਬਾਈ ਫਿਰ ਤਾਂ ਚੱਕਰੀ ਕੋਈ ਨੀ ਮੀਂਹ ਤਾਂ ਅੱਜੇ ਪਵਾ ਦਿੰਦੇ ਆ ਤੂੰ ਆਥਣ ਸਾਈ ਆਇਆ ਲੈ ਸ਼ਾਬਾਸ਼ ਤੇਰੇ ਸ਼ਾਬਾਸ਼ ਅਖੇ ਜਹੇ ਜੀ ਕੋਕੋ ਤੇ ਉਹੋ ਜੇ ਕੋਕੋ ਦੇ ਬੱਚੇ ਅਮਲੀ ਦੇ ਨਾਲ ਤੁਰਿਆ ਫਿਰਦਾ ਇਹਦਾ ਹੀ ਕੋਈ ਭਾਈਵੰਦ ਲੱਗਦਾ ਤੇਰੇ ਕਹੇ ਤੋਂ ਪਾਊ ਇੰਦਰ ਦੇਵਤਾ ਮੀਂਹ ਉਹ ਨਸ਼ਾ ਨੁਸ਼ਾ ਘੱਟ ਡੱਫ ਲਿਆ ਕਰੋ ਗੱਲਾਂ ਮਾਰਦੇ ਆ ਵਿਹਲੇ ਖਾਸੀ ਅਜੇ ਤਾਂ ਤੇਰੀ ਪਿੰਡ ਚ ਮੈਂ ਕਿਹਾ ਚੜਾਈ ਆ ਪੂਰੀ ਮਤਲਬ ਇੱਥੇ ਸਾਰੇ ਇਹੋ ਜਿਹੇ ਨੇ ਨਾ ਨਾ ਤਿੰਨ ਬੰਦੇ ਤਾਂ ਸੱਚੀ ਲਹਿਰਾਂ ਵਹਿਰਾਂ ਚ ਨੇ ਅੱਛਾ ਉਹ ਕਿਹੜੇ ਪਹਿਲਾਂ ਸਾਡੇ ਪਿੰਡ ਦਾ ਬਾਣੀ ਆ ਧਨੀ ਰਾਮ ਕਰਿਆਨੇ ਦੀ ਦੁਕਾਨ ਕਰਦਾ ਤੇ ਨਾਲੇ ਵਿਆਜੂ ਪੈਸੇ ਦਿੰਦਾ ਅੱਛਾ ਲਾਲਾ ਜੀ ਸਤਿ ਸ੍ਰੀ ਅਕਾਲ ਹੋਰ ਠੀਕ ਠਾਕ ਹੋ ਮਲਕੀਤ ਸਿੰਘ ਹਾਂਜੀ ਜਦ ਤੂੰ ਮੈਨੂੰ ਲਾਲਾ ਕਹਿਣਾ ਨਾ ਉਦੋਂ ਤੂੰ ਮੇਰੇ ਤੋਂ ਸੌਦਾ ਉਧਾਰ ਲੈਣਾ ਹੁੰਦਾ ਤੇ ਜਦ ਲਾਲਾ ਜੀ ਕਹਿਣਾ ਉਦੋਂ ਪੈਸੇ ਉਧਾਰ ਮੰਗਣੇ ਹੁੰਦੇ ਨੇ ਛੇਤੀ ਉਧਾਰ ਮੰਗ ਮੈਂ ਤੈਨੂੰ ਨਾ ਕਹਿ ਤੂੰ ਵੀ ਨਾ ਹਰ ਵੇਲੇ ਬਸ ਮਖੌਲ ਦੇ ਮੂਡ ਚ ਰਿਹਾ ਕਰ ਲਾਲਾ ਜੀ ਨਾ ਮਲਕੀਤ ਸਿੰਘ ਐਤਕੀ ਮੈਂ ਮਖੌਲ ਬਿਲਕੁਲ ਨਹੀਂ ਕਰ ਰਿਹਾ ਅੱਛਾ ਚੱਲ ਮਖੌਲ ਦੀ ਗੱਲ ਛੱਡ ਮੈਂ ਇਹ ਕਹਿੰਦਾ ਸੀ ਬਈ ਜੇ ਮੈਂ ਜ਼ਮੀਨ ਦਾ 1 ਕਿੱਲਾ ਤੇਰੇ ਕੋਲ ਗਹਿਣੇ ਕਰਦਾ 10 ਲੱਖ ਦੀ ਰਕਮ ਤਾਂ ਮੈਨੂੰ ਦੇਈ ਦੇਏਗਾ ਤੂੰ 3 ਸਿਫਰਾਂ ਤੋਂ ਅੱਗੇ ਤੈਨੂੰ ਗਿਣਤੀ ਨਹੀਂ ਆਉਂਦੀ 1 ਲੱਖ 'ਚ ਤੈਨੂੰ ਪਤਾ ਨੋਟ ਕਿੰਨੇ ਹੁੰਦੇ ਨੇ ਉਹ 10 ਲੱਖ ਰੁਪਈਏ ਦਾ ਤੇਥੋਂ ਵਿਆਜ ਨਹੀਂ ਮੁੜਨਾ ਮੂਲ ਕਿੱਥੋਂ ਮੁੜੇਗਾ ਨਾਲੇ ਮੈਨੂੰ ਪਤਾ ਆ ਕਿਹੜੀ ਤੇਰੀ ਜ਼ਮੀਨ ਝੋਟੇ ਦੇ ਸਿਰ ਵਰਗੀ ਹੈ ਓਏ ਤੈਨੂੰ ਪੈਸੇ ਦੇਣ ਦਾ ਮਤਲਬ ਹੈ ਵੀ ਮਿੱਟੀ ਵੱਟੇ ਤੈਨੂੰ ਪੈਸੇ ਦੇਵਾਂ ਤੇ ਆਪਦੇ ਪੈਸੇ ਮਿੱਟੀ ਕਰ ਲਵਾਂ ਲਾਲਾ ਜੀ ਗੱਲ ਅਸਲ 'ਚ ਇਹ ਸੀ ਬਈ ਆਪਣੀ ਧੀ ਨੂੰ ਆਉਂਦਾ ਰਿਸ਼ਤਾ ਤੇ ਮੁੰਡਾ ਇਹ ਵੱਡੇ ਘਰ ਦਾ ਜੇ ਰਿਸ਼ਤਾ ਹੋ ਗਿਆ ਨਾ ਤਾਂ ਆਪਣੀ ਧੀ ਤਾਂ ਰਾਜ ਕਰੂਗੀ ਰਾਜ ਨਾ ਰਾਜ ਕਰਨ ਨੂੰ ਗਾਹਾਂ ਸਹੁਰੇ ਘਰੀ ਕਿਰਪਾਨ ਚੱਕ ਕੇ ਘੋੜੀ ਤੇ ਗੇੜੇ ਦਿਆ ਕਰੂਗੀ ਰਜੀਆ ਸੁਲਤਾਨ ਬਣ ਕੇ ਅਜੇ ਵੱਡੇ ਘਰ ਦਾ ਰਿਸ਼ਤਾ ਓਏ ਤੂੰ ਕਮਜ਼ੋਰ ਬਣ ਜਾ ਮੈਥੋਂ ਪੈਸੇ ਉਧਾਰੇ ਲੈ ਕੇ ਲਾਲਾ ਤੂੰ ਸਮਝਿਆ ਨਹੀਂ ਮੈਂ ਤੈਨੂੰ ਸਮਝਾਉਣਾ ਗੱਲ ਅਸਲ ਇਹ ਸੀ ਪੈਸੇ ਵੀ ਮੈਂ ਉਧਾਰ ਦੇਵਾਂ ਤੇ ਸਮਝਾਵੇਂਗਾ ਵੀ ਤੂੰ ਮੈਨੂੰ ਮੈਂ ਤੈਨੂੰ ਸਮਝਾਉਣਾ ਬਰਾਬਰ ਦੇ ਘਰ ਦਾ ਰਿਸ਼ਤਾ ਦੇਖ ਬਰਾਬਰ ਦੇ ਘਰ ਦਾ ਲਾਲਾ ਯਾਰ ਤੂੰ ਗੱਲ ਤਾਂ ਸੁਣ ਮੈਂ ਤੈਨੂੰ ਦੱਸਦਾ ਤੂੰ ਨਾ ਕੇਰਾ ਜਾ ਹੱਥ ਜੋੜੇ ਬਸ ਮੈਥੋਂ ਨਹੀਂ ਹੋਣਾ ਨਾ ਹੁਣ ਫਿਰ ਤਰਲੇ ਕਹਿੰਦੂ ਕੱਢੀ ਜਾਣਾ ਮੈਂ ਹੱਥ ਕੱਢੀ ਜਾਣਾ ਨਹੀਂ ਦੇਣੇ ਨਾ ਦੇ ਆ ਫੜ ਪਾਤੀ ਆ ਝੋਲੇ ਸੌਦੇ ਪਾ ਦੇ ਫੜ ਨਾ ਦੇ ਯਾਰ ਪੈਸੇ ਹੱਦ ਹੋ ਗਈ ਤੇਰੀ ਆਧਾਰ ਆਹੋ ਆਧਾਰ ਪਤੰਦਰ ਦੇ ਨੇ ਸਾਰਾ ਪਿੰਡ ਕਰਜਾਈ ਕਰ ਰੱਖਿਆ ਹੈਗਾ ਤੇ ਦੂਜਾ ਦੂਜਾ ਸਾਡੇ ਪਿੰਡ ਦਾ ਸਰਪੰਚ ਹਰ ਵਾਰ ਸਰਵ ਸੰਮਤੀ ਨਾਲ ਸਰਪੰਚ ਬਣ ਜਾਂਦਾ ਸਾਰੀ ਗ੍ਰਾਂਟ ਆਪਣੇ ਘਰ ਹੀ ਰੱਖੀ ਰੱਖਦਾ ਅੱਛਾ ਅਸਲ 'ਚ ਉਹਨਾਂ ਦਾ ਬਾਬਾ ਅੰਗਰੇਜ਼ਾਂ ਵਾਲੇ ਕਿਤੇ ਇੱਕ ਅੱਧੀ ਰਾਤ ਹਵਾਲਾ 'ਚ ਕੱਟਿਆ ਸੀਗਾ ਬਸ ਉਸ ਦਿਨ ਦਾ ਸਾਰੇ ਪਿੰਡ ਤੇ ਅਹਿਸਾਨ ਰੱਖਿਆ ਹੋਇਆ ਉਹਨੇ ਜਿਹੜੀ ਮਰਜ਼ੀ ਗੱਲ ਕਰ ਲਓ ਸਾਹਾ ਖਿੱਚ ਧੂ ਕੇ ਉੱਥੇ ਹੀ ਲਿਆਉਂਦਾ ਹੈਗਾ ਸਰਪੰਚ ਸਾਹਿਬ ਸੁਲੱਖਣੀ ਘੜੀ ਹੈ ਅਸੀਂ ਤਾਂ ਅਰਦਾਸ ਕਰਕੇ ਆਏ ਆ ਵੀ ਐਤਕੀ ਕਾਕਾ ਹੀ ਹੋਵੇ ਮੈਂ ਕਿਹਾ ਹੋਣਾ ਵੀ ਚਾਹੀਦਾ ਜੀ ਉਹ ਜਾਦੀ ਕਲਾਟੀਆਂ ਦਾ ਟੱਬਰ ਹੈ ਪਰੰਪਰਾ ਚਲਦੀ ਰਹਿਣੀ ਚਾਹੀਦੀ ਹੈ ਸਮਝ ਗਏ ਉਹ ਨਾਲੇ ਫਿਰ ਮੈਥੋਂ ਬਾਅਦ ਵੀ ਸਰਪੰਚੀ ਸਾਂਭਣ ਵਾਲਾ ਕੋਈ ਚਾਹੀਦਾ ਕਿ ਨਹੀਂ ਚਾਹੀਦਾ ਇਹੀ ਗੱਲ ਸਾਡੇ ਵੱਡੇ ਬਾਪੂ ਜੀ ਨੇ ਸਾਡੇ ਪਾਪਾ ਜੀ ਨੂੰ ਕਹੀ ਸੀ ਜਦੋਂ ਜਾਦੀ ਦੀ ਲੜਾਈ ਤੋਂ ਬਾਅਦ ਜੇਲ੍ਹ ਕੱਟ ਕੇ ਘਰੇ ਪਰਤੇ ਸੀ ਮੈਨੂੰ ਕਹਿੰਦੇ ਇਸੇ ਮੌਕੇ ਤੇ ਨਾ ਤੁਸੀਂ ਸਰਕਾਰੀ ਪਾਣੀ ਲਈ ਜ਼ੋਰ ਲਾ ਹੀ ਦਿਓ ਲੈ ਉਹ ਮੈਂ ਇੱਥੇ ਗੱਲ ਜਾਦੀ ਦੀ ਕਰੀ ਜਾਣਾ ਇਹਨੇ ਵਿੱਚ ਲਿਆ ਕੇ ਸਰਕਾਰੀ ਪਾਣੀ ਵਾੜਤਾ ਉਹ ਜਾਦੀ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਘਰਾਂ ਦੇ ਆ ਨਿੱਕੇ ਨਿੱਕੇ ਮਸਲੇ ਪਰ ਸਰਪੰਚ ਸਾਹਿਬ ਆਜ਼ਾਦੀ ਦਾ ਆਲੀ ਫਿਰ ਉਹ ਪਰ ਆਜ਼ਾਦੀ ਦੀ ਲੜਾਈ ਦੀ ਕਹਾਣੀ ਤਾਂ ਵਿਚਕਾਰ ਹੀ ਹੈ ਕਿ ਨਹੀਂ ਹਾਂਜੀ ਬਸ ਫਿਰ ਹੁਣ ਜਦ ਤੱਕ ਆਜ਼ਾਦੀ ਨਹੀਂ ਆ ਜਾਂਦੀ ਨਾ ਕੋਈ ਵਿੱਚ ਨਹੀਂ ਬੋਲੂਗਾ ਸਮਝ ਗਏ ਬਸ ਫਿਰ
हाले तक तो आई नहीं गल गल बिच विचाले अड़ जांदी आ गए गल बह गए आ दो रोग पठिया दी वड़ के थक गए थके हुए तो पहले सीगे हुण तो अके हो आ सरदार जी पर फिर नहीं ठीक है मैं कह रहा सी मैनू पैसों की लोड़ है थोड़े पैसे दे देंदे तां मैं थोड़े पिंड विच भेजने सी केड़े पैसे वो पैसे तो तेरा प्यो कट्ठे लै गया ते दो दिन बाद चढ़ाई कर गया हाँ देख लै एदा प्यो जांदा जांदा पता की कह गया आखे साडा शंभू थोड़ी सेवा करूगा सरदार जी आ सेवा कर रहा शंभू आखे सरदार जी अज हजार दे दियो अज दो दे दियो अज चार हजार दे दियो इन्ने पैसे तो करदा की है की पता की करदा आपा कड़े कदे दिते वो इतने खड़ा की करदा जा जाके मेलो नू बुला के लिया मेलो नू हाँ कह दे बाबा जी का जाप करना जा ठीक है तीजा भी दस दे ना तीजा मैं बलबीर सिंह और फीरा अच्छा आपा तड़के तड़के मारी दिया दो कार्ड ते डेंट पाउन जोगा दिहाड़ी दप्पा करके शाम नू अपनी लच्छो नाल दो मिठे मिठे बोल बोल के सौ जाइदा लै भी मित्रा ओथों मिलू तेनू टेंपू शाम नू पांच बजे ओ छड्डू तेनू मुगल माजरे ते ओथों मिलूगी तेनू मिनी बस शहर नू जाण वास्ते ओथों फिर जांदा रही जिधर नू जाना है लै भी इहनू तां पचाता अपने टिकाने दे अपना भी कोई हिला देखिए भी रहा हले तो बड़ा टाइम पे आ चलो देखते हैं चेहरे तो नहीं आने बाबे दी ले पीपल दे पत्ते तो भुल ही गई ओ सी समान तो ताजा ही लगता लै भी मालका तेतों की लुकया चाहते हुए भी हुण मैं तो रुक नहीं होना ढिड की मजबूरी आ मैं लग्या दान कबूल करना फल तू आप ही ला दी बीबी गुस्सा तेरा जाया जा पर मैनू भुख बहुत ज्यादा लगी हाय वे टुट पैने आ जे भुख लगी सी ता किसे घरो मटके खा लेंदा आ ते मैं सरपंच नी लई जाप करन आई सी हाय वे की हो गया सरपंचनी नु ओदे जवाक होण वाला फिर ता खुशी दी गल आ तू ही रुकी जानी ओदे अगे तीन तीन कुड़िया ने जिसे बाबे ने कहा सी कि ऐ पूजा पाठ करे नाल ओदे घरे मुंडा होऊ ओ अच्छा की अच्छा जाप ता सारा भंग कर दित्ता जाप नू मैं कड़ा था लेंटर पांता नाले पुखे नू खुआन तो बड़ा नहीं कोई बोल हुंदा और लड्डू भी फड़ा उरे जा लग गया दान तेरा मुंडा ही हूँ गेजो सौदे तो आ गए सारे ओ ऐसा निकाली पूछनी पुछण की है हां तेरी शक्ल तो नहीं लिखा देंदा जिद्दा दी शक्ल तू बना के गया होएगा ना ता लाले ने मरी जो नहीं दित्ती होनी पाल दे पैसे शक्ल नु हुन मैं कहां ओदे को सुखी बिंदी लग चल जांदा ओ मैं तैनू जानदी हां तू गया होएगा दंदियां करदा पैसे मंगण वेले ना बंदा दुखी होके गल करदा जे ना भी दुखी होवे बूथी तो ओही जी बना लेंदा जने के हुन तू ए कहनी है कि मैं चंगा भला खांदा पींदा लोकां सामने रोंदा फिरा आए हाय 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 सदके जावा तेरे खांदे पींदे दे खांदे पींदे नु ता लगदे जाने तेनु छत्ती भोज आया बड़ा महाराजा पटियाला वे कुड़िया चिड़िया दा पता नहीं लगदा कदों इन्हां दे पैरां नु पहिए लग जाण हां रानी खड़ जा यार बस रहन दे मैं नहीं बोलना हुन तेरे नाल लो खड़ जा यार रानी ओ खड़ भी जा मेरी पीटी उषा एवे साउ साई खराता ही आशकां दे फेफड़े बड़े मलूक हुंदे ने अच्छा होर मैं तां सुनया सी दिल मलूक हुंदे ओ तू दिल ही ला लै इन्ना साह चढ़न तो बाद माड़ा मोटा असर दिल ते हो ही जांदा हुंदा
तू रहते जे तू मेनू सच्ची प्यार करता हुंदा ना आ पिछे फिरन दी थां कोई कम कार लभदा लै दस ओ तेरे पिछे घूमना भी किसे काम नाल घट है नाले ना कदे कदे ना तू मेरी बेबे वाली गल्लां करन लग जांदी है अच्छा होर तेरी बेबे ने तेनू जम्मिया ओ तां तेनू वेले नू चली जांदी है मेरे बापू दा तू कुछ नहीं लगदा ओ लग्या करूं जवाई ओ सुन यार मेरी गल तां सुन राणी बेबी तू ना सुपने सजाउंदा रह जे मेरे बापू को चार पैसे दाज देन नू हुंदे ना ता हुन नू कदों दा मेनू किसे होर नाल तोड़ लैंदे ते राणी जे मेरे बापू को चार पैसे हुंदे ता कितो रिश्वत दे के मेनू नौकरी लवाया हुंदा हुण सरकारी नौकरी ता मिलदी नहीं ते प्राइवेट नौकरी किवें दी मिलदी है तेनू पता ही है आहो मेनू पता है पर रब दा वास्ता कुछ ता कर लै लै एवें कर लै मुड़ के व्याह तो बाद कहा करेंगी ए जी तुसी ना राती रोज लेट आउंदे हो ते अगों मैं कहा करना है ओ मेरी ए राणी है कंपनी वाले ने मेनू 100 सिम बेचने का टारगेट दिता हूँ तेरा मेरा मेल तो उदो ही होगा जो टारगेट पूरा होया चंगा फिर तू रह सेफ्टी ले सुपने सजाऊंगा बैठा रह रब दे आसरे मैं भी देख दिया रब ने मेरे नसीब च की लिखा है और राणी राणी क्या हो ओ शंभू हाँ जी तेनू पता नहीं पता लै सुन पापा जी दसदे हुंदे सी जदों साडे बुजुर्ग इन्हां ने जदों जेल चो रिहा होके आना हुंदा सी ना घरे ते सारा परिवार इन्ना क बेचैन इन्ना बेचैन हुंदा सी वी तू हद्दां ही चढ़दे सरदार जी तुहाडी पीढ़ी विच जिन्ने भी रहिंदी दुनिया तक आना हैगा उन्हें आजादी दी लड़ाई विच ही आना हैगा बधाइयां हुण सरदारा सच्ची कह हां सरदारा मुंडा होया एक बारी फेर कह मेलो सच्ची सरदारा मुंडा मुंडा होया एक बारी होर कह मेलो खुशी विच पागल होए सुने सीगे ए खुशी विच बोले होगे मेनू अपने कन्ने ते विश्वास जा नहीं हो रहा मेलो शुक्र है सरदार जी बोले नहीं होए नहीं तो पैसे मिलन दी आखरी उम्मीद भी चली जानी सी ले ओ दाता तेरी चोली खुशियां नाल भरे ले फट थैंक यू ओए लड्डू फड़ के लिया दुकान तो मेलो तेरा लख लख शुक्र है ए खुशी दा दिन अज सानू तेरे करके नसीब होया जे तू बाबा जी दे दिते जाप ना कर दी ता इस वेड़े च काके दियां किलकारियां किथे सुननी असी मेलो ऐसी खुशी मौके रब झूठ ना बुलावे सरदारा सच्ची गल दसा मेरा जाप ता भंग हो गया सी जिन्ने जाप भंग कीता ओने कहा सी के मुंडा होगा हां कौन सी ओ बंदा तेरे वाल नहीं किया जसी लगता गुल गुले खान की सजा बड़ी बहुत नहीं पू इतों भी आते फस गया सारा कुछ दसदा
पर फिर तुम मैं जान दोगे नहीं नहीं थोड़े बचना करके तो साढ़े पिंड च मीह पिया मेरे घरे अज ही मुंडा होया तुसी जानी जान बाबा जी असी नहीं जान देना ना ना ओए मेरा मुंह की देख दो पिंडा रे ओ चुको बाबा जी नु कोल लेके चलिए ओ चलो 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 ओए हर चुको ओ चलो चलो इधर फड़ा आ लो जी अब बेटा स्वीकार करो हुड़ चको सब तो सौखा धंधा चाहे वो लोगों नूं मंदा सब तो सौखा धंधा चाहे वो लोगों नूं मंदा फिर दुनिया जय जय करदी छलला लैला दे रंदा हो टिल्ली चूर ठोक के ला दे फैरी कोल दा जोड़ बाबा वे बाबा वे मर्जी कर कर सूता कदे नीवी होनी मुछनी बड़े बेल के पापड़ वेखे दे तो उत्ते कुछ नी जो मर्जी कर कर सूता कदे नीवी होनी मुछनी वो नेता भी आ पैरी जिगदे नेता भी आ पैरी जिगदे वोटा भी नी थोड़ बाबा वे बाबा जी मज सुन वाली है जो आशीर्वाद भी कट्टी दवे लै फिर मंगिया याद रखी बचन साथ जी बाबा जी मज तेरी कट्टी हुई दे मज नू बैठना दई ते तू सोई ना बाबा जी कट्टी ता मज ने देनी है मेरे जागण नाल की होजू हो मंगिया जागदियां दियां कट्टियां सुत्तियां दे ता फिर कट्टे ही ने जय हो बाबा जी दी जय हो बाबा जी दी बाबा जी कुरी हुई है चंगी गल है धी बचाओ धी पढ़ाओ मुंह क्यों लटकाया तोरी अंगू बाबा जी तुसी कहंदे सी जे मुंडा होऊंगा हुण तैनू दस के कुड़ी ढड़ च मरा दंदे लो कर लो गल मज्जां तो कट्टियां पाल दे आ जनानियां तो मुंडे गाभा जा लहरां बहरां हो जाणगियां लाखी आई आ घरे बाबा जी साडा मुंडा पास नहीं हुंदा आए कर एक महीने दी स्कूल फीस दा लंगर लवा दे डेरे च बीबी बीबी ए की बाबा जी साडा मुंडा सरकारी स्कूल च पढ़दा है जय हो बाबा जी धन धन होगी ਤੁਹਾਡੇ ਆਸ਼ੀਰਵਾਦ ਨਾਲ ਮੱਜ ਨੇ ਕੱਟੀ ਦਿੱਤੀ ਹੈ ਆ ਸੁਣ ਲੋ ਫੇਰ ਨਾ ਕਿਹੋ ਬਾਬੇ ਚ ਕਰਾਮਾਤ ਹੈ ਨੀ ਸਾਡੇ ਤਾਂ ਵਚਨ ਆਏ ਪੂਰੇ ਹੁੰਦੇ ਆ ਬਾਬਾ ਕਿਹੜਾ ਆਪ ਬੋਲਦਾ ਬਾਬੇ ਚ ਬਾਬੇ ਦਾ ਯਾਰ ਬੋਲਦਾ ਓਏ ਉਧਰ ਨੂੰ ਕੀ ਚੱਕੀ ਜਾਂਦੇ ਹੋ ਉਧਰ ਦੇਖੋ ਉੱਤੇ ਉਹਦੀ ਗੱਲ ਕਰਦਾ ਉਹ ਆ ਯਾਰ ਸਾਡਾ ਕੌਣ ਬੋਲਦਾ ਯਾਰ ਬੋਲਦਾ ਬਾਬਾ ਜੀ ਦਾ ਲੋਹਾ ਮੰਨਦੇ ਵੱਡੇ ਵੱਡੇ ਨੇਤਾ ਸਾਰੀ ਦੁਨੀਆ ਨੂੰ ਤਾਰਨਦਾ ਬਾਬੇ ਦੇ ਕੋਲ ਠੇਕਾ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਹੱਲ ਕਰ ਦਿੰਦਾ ਅੰਤਰਯਾਮੀ ਰੱਬ ਨਾਲ ਸਿੱਧੀ ਗੱਲ ਬਾਬੇ ਜੀ ਕੱਟ ਦਿੰਦਾ ਸਭ ਕੋਲ ਬਾਬਾ ਵੇ ਕਲਾ ਬਣੋ ਜੋ ਆਪ ਦਿਖਾਉਣਾ ਚਾਹਵੇ ਦੁਨੀਆ ਨੂੰ ਉਹੀ ਦਿਖਦਾ ਆਪ ਦਿਖਾਉਣਾ ਚਾਹਵੇ ਦੁਨੀਆ ਨੂੰ ਉਹੀ ਦਿਖਦਾ ਹੈ ਮਾਰਕੀਟਿੰਗ ਦਾ ਧੰਦਾ ਜੋ ਦਿਖਦਾ ਉਹੀ ਵਿਕਦਾ ਜੋ ਆਪ ਦਿਖਾਉਣਾ ਚਾਹਵੇ ਦੁਨੀਆ ਨੂੰ ਉਹੀ ਦਿਖਦਾ ਹੈ ਮਾਰਕੀਟਿੰਗ ਦਾ ਧੰਦਾ ਜੋ ਦਿਖਦਾ ਉਹੀ ਵਿਕਦਾ ਪਦਮਾ ਚੋਲਾ ਪਾ ਕੇ ਬਹਿ ਜਾ ਪਦਮਾ ਚੋਲਾ ਪਾ ਕੇ ਬਹਿ ਜਾ ਭਗਤਾਂ ਦੇ ਦੁੱਖ ਤੋਂ ਇਹ ਕੌਣ ਬਾਂਦਰ ਜਿਹਾ ਹਾਰਨ ਮਾਰੀ ਜਾਂਦਾ ਦੇਖੀ ਜਰਾ ਦੇਖਦਾ ਮੰਮੀ
तेनू कहा ना कुछ बन के आऊंगा हाल है आ चक 30,000 रुपया हूं ना कहीं जसी वेला फिर जिथो मर्जी बंगा चढ़वा ली मित्रा का ना चलता कारोबार अपना हूं एक केड़ा कारोबार है जिसे 10-10, 20-20 दे नोट मिलते हैं वो कमेटियां का कारोबार अपना दुकानदारा दी कमेटियां पाई दी 1,000 रुपया दे दा 10-10 रुपये रोज वापस ले दिया डेली कलेक्शन ते अजीब की दी है वो मेरी आ की दी मतलब की अच्छा 2 महीने च इन्ने सारे पैसे ते जीप जस्सी तो ठगियां ठोरियां दा करदा सी किते चोरियां दा नहीं करन लग गया तनो केहो दीआं गल्लां करदीआं ਇਹ ਤਾਂ ਸਾਰਾ ਕੁਝ ਸੰਗਤ ਦਾ ਦਿੱਤਾ ਹੋਇਆ ਉਹ ਮੇਰਾ ਮਤਲਬ ਆ ਪਬਲਿਕ ਦਾ ਦਿੱਤਾ ਹੋਇਆ ਗ੍ਰਾਹਕ ਯੂ ਨੋ ਦਿੱਲੀ ਚ ਕਾਰੋਬਾਰ ਆਪਣਾ ਬਾਕੀ ਦੇ ਸਵਾਲ ਹੁਣ ਬਾਅਦ ਚ ਕਰ ਲਈ ਖਾਣ ਨੂੰ ਬਣਾ ਦੇ ਮੈਂ ਸਵੇਰ ਦਾ ਲੰਗਰ ਵੀ ਨਹੀਂ ਛਕਿਆ ਕੀ ਰੋਟੀ ਨਹੀਂ ਖਾਧੀ ਭੁੱਖਾ ਸਵੇਰ ਦਾ ਬਣਾ ਦੇ ਕੁਝ ਖਾਣ ਨੂੰ ਬਣਾਉਣੀ ਆ ਪਾਪਾ ਆ ਮੈਂ ਰੱਖ ਲਾਂ ਓਏ ਇਹ ਕਿੱਥੋਂ ਲਿਆ ਤੇਰੇ ਲਈ ਤਾਂ ਮੈਂ ਗੇਮ ਲੈ ਕੇ ਆਇਆ ਫੜਾ ਉਰੇ ਆ ਕੀ ਹੈ ਓਏ ਤਾਂ ਬਾਬਾ ਜੀ ਦਾ ਇਹਨਾਂ ਕਰਕੇ ਤਾਂ ਕਾਰੋਬਾਰ ਚੱਲਿਆ ਕੀ ਮਤਲਬ ਉਹ ਬਾਬਾ ਜੀ ਨੇ ਕਿਹਾ ਸੀਗਾ ਬਈ ਆ ਕਮੇਟੀਆਂ ਵਾਲਾ ਕਾਰੋਬਾਰ ਕਰ ਲਾ ਤੇਰੀ ਬਹਿਜਾ ਬਹਿਜਾ ਹੋ ਜਾਣੀ ਹੈ ਬਾਅਦ ਚ ਚੋਲਾ ਛੱਡ ਗਏ ਮਰ ਗਏ ਨਹੀਂ ਮੀਂਹ ਚੱਲੇ ਭਲੇ ਆ ਪਹਾੜਾਂ ਤੇ ਚਲੇ ਗਏ ਚੋਲਾ ਆਪਣੇ ਕੋਲ ਛੱਡ ਕੇ ਗਏ ਆ ਹੁਣ ਇਹ ਵੀ ਮੱਥਾ ਮੁੱਥਾ ਟੇਕ ਲਈਦਾ ਤੂੰ ਵੀ ਟੇਕ ਲੈ ਲੈ ਹੈ ਨਾਲੇ ਤੂੰ ਐਂ ਕਰ ਕੁਛ ਖਾਣ ਨੂੰ ਬਣਾ ਲਾ ਮੈਂ ਗੋਪੀ ਦਾ ਜੀਪ ਤੇ ਗੇੜਾ ਦਵਾ ਕੇ ਲਿਆ ਚੱਲ ਗੋਪੀ छोटी सोच बंदे दी जिड्डी औकात होवे ना ओड्डी की गल करदा औकात ताईं ओह 405 रुपए दी धारी चाह पी गए अज तो बाद नहीं गल करनी पूरा 450 गोपी ਆਪਾਂ ਚੱਲੀਏ ਨੂੰ ਤਾਂ ਹਲੇ ਟਾਈਮ ਲੱਗੂ ਗਿਣਨ ਦਾ ਉਹ ਭਾਜੀ ਚਾਹ ਤੇ ਪੀ ਕੇ ਜਾਂਦੇ ਨਾ ਚਾਹ ਤੇਰੀ ਭਰਜਾਈ ਵਾਲੀ ਵਧੀਆ ਬਣਾਉਂਦੀ ਹੈ ਨਾਲੇ ਇੱਜ਼ਤ ਵੀ ਬਹੁਤ ਕਰਦੀ ਹੈ ਅੱਜ ਕੱਲ ਉਹ ਪੀ ਚੱਲ ਬੇਇੱਜ਼ਤੀ ਕਰਕੇ ਪੈਸੇ ਤਾਂ ਦੇ ਪਾਇਆ ਹੋਇਆ ਤੁਸੀਂ ਹਲੇ ਤੱਕ ਫੋਨ ਤੇ ਲੱਗੇ ਹੋਏ ਹੋ ਛੱਡ ਦੋ ਹੁਣ ਫੋਨ ਨਾਲੇ ਕਹਿ ਰਹੇ ਸੀ ਸਵੇਰੇ ਜਲਦੀ ਜਾਣਾ ਤੇ ਸੌ ਜਾਓ ਫਿਰ ਲੈ ਵੀ ਲੱਛੋ ਮੂੰਗਫਲੀਆਂ ਲਿਆਇਆ ਤੇਰੇ ਲਈ ਲੈ ਚੱਕ ਬਾਬਾ ਜੀ ਨੇ ਆਸ਼ੀਰਵਾਦ ਦੇ ਕੇ ਦਿੱਤੀਆਂ ਨੇ ਵੀ ਐਵੇਂ ਲੱਛੋ ਛੇਤੀ ਛੇਤੀ ਸੋਹਣੇ ਸੋਹਣੇ ਆਂਡੇ ਦੇਣ ਲੱਗ ਜਾ ਕਰੋ ਦੇਖ ਜਿਵੇਂ ਮੈਂ ਤੇਰੀ ਸਿਹਤ ਦਾ ਖਿਆਲ ਰੱਖਦਾ ਉਵੇਂ ਤੂੰ ਮੇਰੀ ਸਿਹਤ ਦਾ ਵੀ ਖਿਆਲ ਕਰਿਆ ਕਰ ਹੈਂ ਛੇਤੀ ਛੇਤੀ ਮੈਨੂੰ ਆ ਗੰਢਿਆਂ ਤੋਂ ਭੁਰਜੀ ਨਾਲ ਦਾਰੂ ਪੀਣ ਜੋਗਰਾ ਕਰ ਤੇਰੀ ਖੁਰਾਕ 'ਚ ਮੈਂ ਕੋਈ ਕਸਰ ਨਹੀਂ ਰਹਿਣ ਦਿੰਦਾ ਹੈਂ ਪੁੱਤਰੀ ਉਹ ਤਾਂ ਮੈਂ ਹੀ ਖਾ ਗਿਆ ਗਲਤੀ ਨਾਲ ਦੇਖੀ ਕਿਤੇ ਸਵੇਰੇ ਹੁਣ ਤੇਰੇ ਤੋਂ ਪਹਿਲਾਂ ਮੈਂ ਹੀ ਨਾ ਆਂਡੇ ਦਿੰਦਾ ਫਿਰਾਂ ਹਾਂਜੀ ਪ੍ਰਸਾਦ ਲੈ ਜਾਓ ਜੀ ਪ੍ਰਸਾਦ
प्रसाद बीबी जी, प्रसाद जी, प्रसाद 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 जी, प्रसाद जी, प्रसाद बाबा जी का नाम दा। हां जी बाबा जी, तेरे सरपंच दा कुछ ज्यादा ही फायदा नहीं करता बाबे ने। ओ किवें बाबा जी? पहला मुंडा, हां, फिर दुकान। बाबा जी, दुकान तो दुकान होंदी है, इंदे च गलत गल की हैगी? बाहरली दुकान दी कोई गलत गल नहीं, फिर अंदरली दा कुछ कह नहीं सकते। अंदरली? अंदरली केड़ी? चलदे चलो, मत्था टेक के चलदे चलो, रुकना नहीं किसे ने। चुप दा दान बख्शो भाई, चलदे चलो, चलदे चलो। चुप दा दान तो सारे करी जांदे, रौला कल्ला तेल सुनी जांदा। अच्छा जी, लगदा खराब कटाउणी पैणी। जय हो बाबा जी, जय हो बाबा जी। बाबा जी, रोज रोज तो चंगे नहीं लगते, मीह पवाउण नूं कहिंदे भी तुसी रोज रोज कुदरत दे नेम तोड़ो। जे कि चार पैसों का इंतजाम हो जाए ना, बोर करा लीए, दो मन दाने बद निकल आया करनगे। बाबा जी, बद तो नहीं मंगते, जे कि इन्नी कृपा हो जाए ना, धर्म नाल जून सुधर जाए साडी। आहा, तीन चार लाख की किन्नी छोटी जी कृपा मंगी। ट्रैक्टर कंबाइन भी मंग लेना सी। बाबा जी, तुसी तो जाने जाण, थोड़े तो की लुके। बस आ कुड़ी दे दाज ली थोड़े जे पैसे हो जाण, चंगे जे घरे ओदा रिश्ता हो जाए, बस गंगा ना लिए। बाबा जी, इन्नी की कृपा कर। कृपा करो बाबा जी, साडी भी गरीबी दूर करो, साडे भी चंगे दिन आ जाण, मेहर करो बाबा जी। की गल है, अज बाबा जी कुछ बोलते नहीं पाए? बाबा जी ध्यान च ने, फकरां दा एवें हुंदा, जदों तक मन च नहीं आते उदों तक नहीं बोलते। ठीक है, जय बाबा। संगतो, बाबा जी हुण थोड़ा चिर अंतर ध्यान होणगे। जस्सी सिया, जे ओ 15 लाख वाली गल सच होवे तां छोटियां मोटियां छुरलियां छड्ड के कोई वड्डा शोशा छड्डी। जे संगत कोले पैसे आ गए तां बाबे ने तां नाल तरना ही आ। पर एडी गल कच्चे पैरी कीती जा सकदी? चोन निशान लॉलीपॉप, इस बार दिया लोक सभा चोना विच तुहाडे इलाके दे मेहनती दे सूझवान उम्मीदवार सरदार दिलबाग सिंह नूं अपना कीमती वोट पाके कामयाब बनाओ। इन्हां दी कामयाबी तुहाडी अपनी कामयाबी है। ते फिर बोलना ने दोस्तों, चोन निशान लॉलीपॉप, लॉलीपॉप, लॉलीपॉप। हां जी, हां जी। और सरदार साहब, सरपंच रघुवीर सिंह। हाँ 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 हाँ, सरपंच साहब रघुवीर सिंह जी, बैठो बैठो जी। है तन पाक जी, मेरे तन पाक, तुसी मैनू पहली बारी चेते कीता, हुक्म करो जनाब जी, की करना है? नहीं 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 नहीं, देखो तुसी भी लोकां दे चुने हुए नुमाइंदे हो, मैं भी इलाके का सेवादार हाँ, मैं क्या अपना राबता रहना चाहिए, इसे करके बुला लिया कि मिल के गल्ला करदे आ। ए ता जी थोड़ा बड़ापन है, तुसी एडे वड्डे लीडर, मैं एक लोकल जा सरपंच, वो भी कचिड़ी दे पंजे कचिड़े पिंड दा, तुसी नारायण, मैं कीड़ी। नहीं नहीं नहीं, नहीं छोटे वीर, देखो मैनू पार्टी ने ऐतकी एमपी दी टिकट दिती है, थोड़ा पिंड भी इसे इलाके च ही पैंदा। हाँ जी, हाँ जी, बड़े चर्चे सुने ने थोड़े पिंड दे, सुने कोई थोड़े पिंड च बाबा है? हाँ जी।
बड़ी करनी वाले बाबा जी ने जी हुण तां पिंड वाले नहीं बल्कि दूर दे पिंडां दीआं संगतां वी आउंदीआं उहनां दे दर्शन नूं सानूं वी करा दो किते दर्शन बाबा जी दे जे किते अपनी पार्टी दी मदद कर देण बाबा जी इस वोटां च तां मैं कहा जी जदों कहोगे दर्शन करवा देंगे हुक्म करो जल्दी सरपंच साहब कौन ने भाई साहब बाबा जी ये प्रधान साहब ने सरदार दलबाग सिंह जी ये साडे इलाके चो लॉलीपॉप पार्टी वालों बहुत बड़िया चोणा लड़ रहे ने हाँ जी ओ अच्छा अच्छा फिर तो प्रचार ले आए ने नहीं नहीं बाबा जी प्रचार वास्ते तो सारा इलाका पिया जी बहुत वड्डी दुनिया है मैं तो बस थोड़ा आशीर्वाद ही लेना है बाबा जी थोड़ा आशीर्वाद चाहिए देखो प्रधान जी आशीर्वाद तो असि कदे किसी नु खाली नहीं मोड़िया हाँ जी पर ये संगत दे भविख दा मामला है इस करके असि थोड़े ना एकांत च गल करनी चाहांगे जी बाबा जी जो जो हुक्म बाबा जी आओ बाबा जी दी बाबा जी दी बाबा जी दी प्रधान जी बाकी गल्लां छड्डो 15 लाख बारे दसो मिलणगे पर बाबा जी तुसी बुट्टां दी गिनती मोटी मोटी दस दो भेटा तां वध घट कर लांगे जी भगत जी असी अपने लई भेटा नहीं मंग रहे अच्छा जी नहीं मेरा मतलब आ बई डेरे नूं भेटा तुसी अपनी शरदा मुताबक जो मर्जी दे दिओ जी असी ओह 15-15 लाख दी गल करदे आ जो थोड़ी पार्टी ने सारिआं नूं देण दा ऐलान कीता मिलणगे जे साडी सरकार बनी तां बाबा जी मिलणगे ही आए नहीं प्रधान जी सोच के दसो पक्का मिलणगे ना देखो बाबा जी साडे नेता जी ने ऐलान कीता तां मिलणगे मिलणगे जी पक्का मिलणगे लो फिर मुकदी गल साडे श्रद्धालुआं दीआं वोटां थोनू ही पैणगी तुहाडा आशीर्वाद चाहीदा बाबा जी बस अपना वादा याद रखो बाबा जी आ गए देखो जी कृपा होगी बाबा जी तो आशीर्वाद मिल गया अगे तुसी बाबा जी दे विचार सुनो मैं इजाजत दियो मैं इजाजत लूंगा इजाजत बाबा जी आशीर्वाद बाबा जी आओ प्रधान जी आ जाओ आओ जय बाबा जय बाबा जय बाबा संगत जी थोनू तो पता ही है असि कोई गल उदो करते होंगे ਜਦੋਂ ਅਸੀਂ ਭਵਿੱਖ 'ਚ ਝਾਤੀ ਮਾਰ ਲਈਏ ਤੇ ਹੁੰਦਾ ਵੀ ਉਵੇਂ ਹੀ ਹੈ ਕਿਉਂਕਿ ਬਾਬਾ ਨਹੀਂ ਬੋਲਦਾ ਬਾਬੇ 'ਚ ਬਾਬੇ ਦਾ ਯਾਰ ਬੋਲਦਾ ਆਓ ਬੈਠਾ ਉੱਤੇ ਤੁਹਾਨੂੰ ਕਿਹਾ ਸੀ ਮੀਂਹ ਪਊ ਪਿਆ ਪਿਆ ਬਾਬਾ ਜੀ ਸਰਪੰਚ ਦੇ ਮੁੰਡਾ ਹੋਇਆ ਹੋਇਆ ਬਾਬਾ ਜੀ ਮੰਗੇ ਦੀ ਮੱਝ ਨੇ ਕੱਟੀ ਦਿੱਤੀ ਦਿੱਤੀ ਬਾਬਾ ਜੀ ਬਸ ਫਿਰ ਪ੍ਰਧਾਨ ਜੀ ਨਾਲ ਸਾਡੀ ਸਾਰੀ ਗੱਲ ਹੋ ਗਈ ਪ੍ਰਧਾਨ ਜੀ ਨੇ ਸਾਨੂੰ ਪਾਰਟੀ ਬਾਰੇ ਸਾਰਾ ਕੁਝ ਦੱਸਿਆ ਫਿਰ ਅਸੀਂ ਉਹਨੂੰ ਪੁੱਛਿਆ ਬਈ ਜੇ ਇਹ ਪਾਰਟੀ ਨੂੰ ਜਿਤਾ ਦਈਏ ਸੰਗਤ ਦਾ ਭਲਾ ਹੋਊ ਕਹਿੰਦਾ ਹੋਊ ਭਲਾ ਆਏ ਆ ਬਈ ਜਦੋਂ ਇਹ ਪਾਰਟੀ ਦੀ ਸਰਕਾਰ ਬਣ ਗਈ ਤਾਂ 15-15 ਲੱਖ ਰੁਪਈਆ ਕੱਲੇ ਕੱਲੇ ਨੂੰ ਮਿਲੂ ਬਸ ਹੁਣ ਤੁਸੀਂ ਇਸ ਪਾਰਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਕਾਰ ਬਣਾ ਦਿਓ ਨਾਲੇ ਮੇਰੀ ਸੁਣ ਲਓ ਗੱਲ ਇਹ 15 ਲੱਖ ਰੁਪਈਏ ਵਾਲੀ ਗੱਲ ਦਾ ਬਾਹਲਾ ਰੌਲਾ ਨਹੀਂ ਪਾਉਣਾ ਚੱਕਵੀਆਂ ਗੱਲਾਂ ਨਹੀਂ ਕਰਨੀਆਂ ਛਾਲਾ ਨਹੀਂ ਮਾਰਨੀ ਜਾਓ ਹੁਣ ਸਾਡਾ ਵੀ ਵਿਸ਼ਰਾਮ ਦਾ ਟਾਈਮ ਹੋ ਗਿਆ We'll be right back.
वालियां दो पार्टियां कठियां हो गई। चलो बे भोलियो पंछियो हुण अपनी खैर मनाओ। अज मैं की लेके आया तेरे लिए है? मैं लेके आया तेरे लिए छोले। छक जा वो छेतियों में तेनू काजू बदाम भी खुआया करूं। 15 लाख आ जाना अपने को 15 लाख ते आपा पा लेना एक पोल्ट्री फार्म ते मैं बन जाना सरदार बलबीर सिंह भीरा पोल्ट्री फार्म वाला। तेनू ला देना आपा फार्म दी मैनेजर। ओ हुक्म चलाया करी मेरी लच्चो हुक्म। गेजो आ की रोज रोज साख खुआई जानी है। अपनी राणी नू गहने नाल लद के डोली च पाउणा।
बापू जी सच्ची 15 लाख मिलन गए ना पुत 15 नहीं 45 45 आहो 15 लाख एक जी का आपा हो गए 3 जी हाँ हो गए ना फिर 15 उजागर भाजी जे 15-15 लाख रुपया सारिया नु मिलन गए तो मैं तो सब तो वड्डा अमीर हो जूंगा ओ कि मैं ते मेरी बिमला 30 लाख 5 मेरे बच्चे 75 लाख 7 मेरे भरा 1 मेरी माई 2 ते 5 7 ते 7 14 ते 1 15 ए तो पता नहीं किन्ने पैसे हो गए मैं थू किन्ने नहीं जाने 2.25 करोड़ हो गया किन्ना 2.25 करोड़ मैं सरपंच नु गालां कर के आया होनी बह जा शंभू पहला पैसे तो आ जान दे जय हो ओ इत्थे बैठे जबड़े मारी जांदे हो की पसूड़ी आ गई कोई काम कर कर लो दुपहरा हो गया जागरा तू खेत नहीं गया ओ बापू खेत जाके बंदा करदा की हुंदा भला पहला फसल बीजो फिर वड्डो फिर मंडी च सुट्टो फिर किते जाके पैसे वट्टो पैसे तो अपने कोले उही आ जाने घर बैठिया तो इक ला लांगे ट्रैक्टर ते नाले ला लांगे मच्छी फार्म आ शंभू दे सारे भाई बुला लांगे बिहार तो ओ करनगे कम ते आपां तां लखपति बन के सरदारी करांगे सरदारी गल तां तेरी ए भी ठीक है हां गल तां ए भी ठीक है ओ लखपति बंदिया कोल कद करोड़पति बंदिया ने नौकरी कीती है सोचो है जानवर गोरी तोरी लाल गल रे जगीरो भैने नी अज ता तेरे मुंडे ने जेल चो आउना है अज तू क्यों परेशान है और की करा भैने रब ने एको पुत दिता जेड़ा सारे पिंड नु चैन नहीं लैन दिंदा ते ना ही कदे मन सुख दा साह लैन दिंदा मैं ता कहनी आ किसे स्याणे को लै जा ओ भी लै जू भैने पर मन ता डर लगदा किते स्याणे नु ना कमला कर दे ਭਾਜੀ ਮੇਰੀ ਗੱਲ ਨਾ ਸੁਣੋ ਦੁਨੀਆਂ ਕਾਲਿਆ ਜਾਨੇ ਗਵਾਹੀ ਦਿੱਤੀ ਸੀ ਭਾਜੀ ਮੈਨੂੰ ਦੱਸ ਦਿਓ ਮੈਨੂੰ ਕੋਈ ਨਹੀਂ ਪਤਾ ਭਾਜੀ ਮੈਨੂੰ ਮਾਫ ਭਾਜੀ ਮੈਨੂੰ ਮਾਫ ਕਰ ਦੋ ਫਿਰ ਤੂੰ ਪੱਕਾ ਹੋਈ ਹੋਣਾ ਜਿਹਨੇ ਪਰਚਾ ਕਰਾਇਆ ਸੀ ਭਾਜੀ ਨਹੀਂ ਭਾਜੀ ਕੁਛ ਤਾਂ ਕੀਤਾ ਹੀ ਹੋਣਾ ਕੁਛ ਨਹੀਂ ਕੀਤਾ ਭਾਜੀ ਉਹ ਪਿੰਡ ਵਾਲੇ ਬਚਾ ਲਓ ਮੈਨੂੰ ਭਾਜੀ ਮੈਂ ਤੁਹਾਨੂੰ ਜਾਣਦਾ ਓਏ ਉਹਨਾਂ ਨੂੰ ਤਾਂ ਜਾਣਦਾ ਹੀ ਹੋਏਗਾ ਨਾ ਜਿਨ੍ਹਾਂ ਨੇ ਗਵਾਹੀਆਂ ਦਿੱਤੀਆਂ ਜਾਂ ਪਰਚੇ ਕਰਾਏ ਨਾ ਦੱਸ ਉਹਨਾਂ ਦੇ ਨਾ ਦੱਸ ਮੈਂ ਬਦਲਾ ਲੈਣਾ ਬੰਦੇ ਤੱਕ ਕੌਣ ਸੀ ਓਏ ਭਾਜੀ ਮੈਨੂੰ ਨਹੀਂ ਪਤਾ ਮੈਂ ਤੇ ਮੀਟਰਾਂ ਦੀ ਰੀਡਿੰਗ ਲੈਣ ਆਇਆ ਰੀਡਿੰਗ ਲੈਣ ਆਇਆ ਆ ਮਾਰਤਾ ਗਰੀਬ ਬੇਚਾਰਾ ਇੰਨੀ ਦੇਰ ਦਾ ਕੁੱਟ ਖਾਈ ਨਾ ਪਹਿਲਾਂ ਨਹੀਂ ਦੱਸਿਆ ਜਾਂਦਾ ਤੁਹਾਡੇ ਜੋ ਜਾਣਦਾ ਕੋਈ ਚੱਲ ਉਹਨੂੰ ਤਾਂ ਠਰਤਾ ਉਹ ਕਦੂ ਆਇਆ ਇਧਰਾ ਓਏ ਖਦਰਾ ਉਹ ਚੱਲ ਪਾ ਲੋ ਬੱਬਾ ਜੀ ਗੱਲ ਸੁਣਿਓ ਓ ਬੇਬੇ ਬੇਬੇ ਨੀ ਮਾਂ ਸਦਕੇ ਆ ਗਿਆ ਮੇਰਾ ਪੁੱਤ ਮੇਰਾ ਪੁੱਤ ਠੀਕ ਹੈ ਤੂੰ ਮੈਂ ਠੀਕ ਹਾਂ ਬੇਬੇ ਤੂੰ ਸੁਣਾ ਤੂੰ ਠੀਕ ਹੈ ਪੁੱਤ ਠੀਕ ਹੋਣ ਤਾਂ ਮਾਵਾਂ ਆਪੇ ਠੀਕ ਹੁੰਦੀਆਂ ਨੇ ਆ ਜਾ ਬਹਿ ਜਾ ਬਹਿਣਾ ਨੀ ਬੇਬੇ ਮੈਨੂੰ ਤੂੰ ਮੇਰੇ ਦੁਸ਼ਮਣਾਂ ਬਾਰੇ ਦੱਸ ਮੈਂ ਬਦਲਾ ਲੈਣਾ ਹਾਏ ਵੇ ਰੱਬਾ ਕੀ ਕਰਾਂ ਮੈਂ ਇਹਦਾ ਖਾਣ ਦਾ ਖਿਆਲ ਨਹੀਂ ਪੀਣ ਦਾ ਨਹੀਂ ਲੜਾਈਆਂ ਦਾ ਖਿਆਲ ਹੈ ਪਹਿਲਾਂ ਚੁੱਪ ਕਰਕੇ ਤੂੰ ਦੱਸਦੀ ਜਾਂ ਨਹੀਂ ਨਹੀਂ ਦੱਸਦੀ ਬੇਬੇ ਤੂੰ ਦੱਸਦੇ ਨੀ ਮੈਂ ਭੁੱਲ ਜਾਣਾ ਮੈਂ ਬਦਲਾ ਕਿੱਦਾਂ ਲਊਂ ਫਿਰ ਬਦਲੇ ਲਈ ਤਾਂ ਜਾਂਦਾ ਬਿਨਾਂ ਕਲਮ ਕੀਤੇ ਤੋਂ ਬਹਿਜਾ ਟਿੱਕੇ ਚੁੱਪ ਕਰਕੇ ਬਹਿਣ ਵਾਲਾ ਤਾਂ ਬਚਣਾ ਹੈ ਨੀ ਬੇਬੇ ਬਹਿਜਾ ਟਿੱਕੇ ਫਿਕਰ ਨਹੀਂ ਕਰੀਦਾ ਹੁੰਦਾ ਜੈ ਹੋ ਬਾਬਾ ਜੀ ਦੀ ਜੈ ਹੋ ਬਾਬੇ ਓ
ਜਿਉਂਦੇ ਰਹੋ ਭਗਤ ਜੀ, ਰੱਬ ਰਾਜੀ ਰੱਖੇ। ਜਿੱਤ ਤੁਹਾਡੀ ਕਿਰਪਾ ਹੈ ਬਾਬਾ ਜੀ, ਜਿੱਤ ਗਏ। ਬਿਲਕੁਲ ਬਿਲਕੁਲ, ਤੁਹਾਡੀ ਕਿਰਪਾ ਹੋਗੀ ਭਗਤ ਜੀ। ਮੈਂ ਤਾਂ ਇਹ ਸੋਚ ਰਿਹਾ ਸੀ ਵੀ ਜਿੱਤਣ ਤੋਂ ਬਾਅਦ ਤੁਸੀਂ ਸੰਗਤ ਦਾ ਧੰਨਵਾਦ ਕਰਨ ਜ਼ਰੂਰ ਆਓਗੇ ਡੇਰੇ। ਬਾਬਾ ਜੀ ਖਿਮਾ ਦਾ ਜਾ ਚੁੱਕਾ, ਆਉਣਾ ਤਾਂ ਸੀ, ਬਸ ਇੱਥੇ ਹੀ ਰੁੱਝ ਗਏ ਜੀ। ਮੈਂ ਜ਼ਰੂਰ ਆਉਣਾ ਜੀ, ਕਦੇ ਦਿਨ ਚ ਤੁਹਾਡੇ ਦਰਸ਼ਨ ਕਰਨ। ਪ੍ਰਧਾਨ ਜੀ, ਰੁੱਝੇ ਰਹਿਣਾ ਚੰਗੀ ਗੱਲ ਹੈ, ਪਰ ਭਗਤਾ ਜਿਹੜੀ ਸੰਗਤ ਨੇ ਰੁਝੇਵਾਂ ਬਖਸ਼ਿਆ ਉਹਨਾਂ ਨੂੰ ਨਹੀਂ ਭੁੱਲਣਾ। ਨਹੀਂ ਨਹੀਂ ਬਾਬਾ ਜੀ, ਜਿਹੜਾ ਰੁਤਬਾ ਸੰਗਤ ਨੇ ਮੈਨੂੰ ਬਖਸ਼ਿਆ ਮੈਂ ਉਹ ਕਿਵੇਂ ਭੁੱਲ ਜੂਗਾ ਜੀ। ਅੱਛਾ ਫਿਰ ਇਹ ਦੱਸੋ, ਉਹ 15-15 ਲੱਖ ਦਾ ਕੀ ਬਣੇਗਾ? ਆਉਣਗੇ ਜੀ, ਆਉਣਗੇ ਬਾਬਾ ਜੀ, ਆਉਣਗੇ। ਜਦੋਂ ਸਾਡੇ ਨੇਤਾ ਜੀ ਨੇ ਕਹੀ ਦਿੱਤਾ ਫਿਰ ਆਉਣਗੇ। ਨਾਲੇ ਸਰਕਾਰੀ ਪੈਸਾ ਹੁੰਦਾ, ਕੋਈ ਗੱਲ ਨੀ ਭਗਤ ਜੀ, ਖੁਲਵਾ ਦਿੰਦੇ ਆ, ਜਿਉਂਦੇ ਰਹੋ। ਰੋਟੀ ਬਣ ਗਈ, ਖਾ ਲੋ। ਖਾ ਲੈਨੇ ਆ। ਹੈ ਹੈ, ਆ ਗਿਆ ਖਾਨਾ। ਸੰਗਤ ਜੀ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਇਸ ਵਾਰੀ ਸਰਕਾਰ ਇਸੇ ਪਾਰਟੀ ਦੀ ਬਣਨੀ ਹੈ, ਬਣੀ ਕਿ ਨਹੀਂ ਬਣੀ? ਹਾਂਜੀ ਬਾਬਾ ਜੀ। ਕਿਉਂਕਿ ਇਹ ਗੱਲਾਂ ਬਾਬਾ ਆਪ ਨਹੀਂ ਬੋਲਦਾ, ਬਾਬੇ ਚ ਬਾਬੇ ਦਾ ਉਹ ਬੈਠਾ ਉੱਤੇ। ਹੁਣ ਜੋ ਅੱਗੇ ਬਚਨ ਅਸੀਂ ਤੁਹਾਡੇ ਨਾਲ ਕੀਤੇ ਸੀ ਬਈ 15-15 ਲੱਖ ਰੁਪਈਆ ਇਕੱਲੇ ਇਕੱਲੇ ਨੂੰ ਮਿਲਣਾ, ਉਹ ਵੀ ਦਿਨ ਵਾਲੀ ਦੂਰ ਨਹੀਂ, ਪਰ ਉਹਦੇ ਲਈ ਤੁਹਾਨੂੰ ਬੈਂਕ ਚ ਖਾਤੇ ਖਿਲਾਉਣੇ ਪੈਣੇ। ਕੀ ਖਿਲਾਉਣੇ ਪੈਣੇ ਆ? ਖਿਲਾਉਂਗੇ ਬਾਬਾ ਜੀ। ਬਾਬਾ ਜੀ ਦੀ, ਖੁਸ਼ ਰਹੋ ਬਾਬਾ ਜੀ ਦੀ, ਬਾਬਾ ਜੀ ਦੀ। ਬਾਬਾ ਜੀ, ਮੈਂ ਤੁਹਾਨੂੰ ਪਹਿਲਾਂ ਕਿਤੇ ਦੇਖਿਆ? ਭਗਤਾ, ਜਿਨ੍ਹਾਂ ਨੂੰ ਤੂੰ ਨਿੱਤ ਮਿਲਦਾ ਉਹ ਤਾਂ ਤੈਨੂੰ ਯਾਦ ਨਹੀਂ ਰਹਿੰਦੇ। ਸਾਡੇ ਕੋਲ ਤੂੰ ਪਹਿਲੀ ਵਾਰੀ ਆਇਆ, ਅਸੀਂ ਤੈਨੂੰ ਦੇਖੇ ਦੇਖੇ ਲੱਗਦੇ ਹਾਂ। ਕਿਉਂ ਮਾਤਾ, ਭੁੱਲਣ ਦੀ ਬਿਮਾਰੀ ਹੈ ਕਿ ਨਾ ਇਹਨੂੰ? ਬਾਬਾ ਜੀ, ਤੁਹਾਨੂੰ ਕਿਵੇਂ ਪਤਾ? ਮਾਤਾ, ਬਾਹਰ ਬੋਰਡ ਤੇ ਕੀ ਲਿਖਿਆ? ਬਾਬਾ ਜੀ, ਅੰਤਰ ਜਾਮੀ ਮਾਤਾ, ਅਸੀਂ ਤਾਂ ਇਹ ਵੀ ਜਾਣਦੇ ਆ ਵੀ ਇਹਦਾ ਆਪਣੇ ਕ੍ਰੋਧ ਤੇ ਕਾਬੂ ਨਹੀਂ ਹੈ, ਸੱਚ ਹੈ ਕਿ ਨਹੀਂ? ਸੱਚ ਹੈ ਬਾਬਾ ਜੀ, ਪਰ ਬਾਬਾ ਜੀ ਤੁਸੀਂ ਤਾਂ ਜਾਣੀ ਜਾਣਾ, ਹੋ ਜੂਗਾ ਠੀਕ? ਕਰ ਦਿਆਂਗੇ। ਜੈ ਬਾਬਾ। ਬਾਬਾ ਜੀ ਦੀ, ਬਾਬਾ ਜੀ ਦੀ, ਬੋਲੋ ਬਈ, ਬਾਬਾ ਜੀ ਦੀ। ਪਹਿਲਾਂ ਮੈਨੂੰ ਦੇਖਿਆ ਤੇ ਮੈਂ ਕਹੀ ਜਾਂਦਾ, ਕੋਈ ਨਾ, ਤੁਸੀਂ ਵੀ ਹੁਣ ਖਾਤੇ ਖਿਲਾਉਣ ਦਾ ਬੰਦੋਬਸਤ ਕਰੋ, ਸਾਡਾ ਵਿਸ਼ਰਾਮ ਦਾ ਟਾਈਮ ਹੋ ਗਿਆ। ਤੂੰ ਬੈਂਕ ਮੈਨੇਜਰ ਬਾਅਦ ਚ ਹੈ, ਮੇਰਾ ਰਿਸ਼ਤੇਦਾਰ ਪਹਿਲਾਂ। ਮੇਰੇ ਪਿੰਡ ਦੇ ਕਿਸੇ ਵੀ ਬੰਦੇ ਦਾ ਤੇਰੀ ਬੈਂਕ ਚ ਖਾਤਾ ਨਹੀਂ ਖੁੱਲਣਾ ਚਾਹੀਦਾ। ਭਾਈ ਸਾਹਿਬ, ਤੁਹਾਡੀ ਹਰ ਗੱਲ ਸਿਰ ਮੱਥੇ, ਪਰ ਤੁਸੀਂ ਇਹ ਦੱਸ ਦੋ ਮੈਂ ਕਿਵੇਂ ਮਨਾ ਕਰ ਦਵਾਂ? ਯਾਰ, ਮਨਾ ਕਿਉਂ ਕਰਨਾ? ਸਰਕਾਰੀ ਬੰਦਿਆਂ ਕੋਲੇ ਸੌ ਹੀਲਾ ਹੁੰਦਾ, ਕੋਈ ਕਾਗਜ਼ਾਂ ਦਾ ਜੱਬ ਪਾ ਲੈ, 5-7 ਕਾਗਜ਼ ਉਹੀ ਹੀ ਖੜੇ ਕਰਦੇ, ਐ ਕਹਿੰਦੇ ਵੀ ਉਹਦੀ ਗਵਾਹੀ ਚਾਹੀਦੀ ਆ ਜਿਹਦਾ ਤੇਰੇ ਬੈਂਕ ਚ ਖਾਤਾ ਹੋਵੇ। ਯਾਰ, ਜੇ ਇੰਨੀ ਗੱਲ ਮੈਨੂੰ ਪਤਾ ਹੈ, ਤੂੰ ਤਾਂ ਫਿਰ ਵੀ ਮੇਰੇ ਯਾਰ ਬੈਂਕ ਮੈਨੇਜਰ ਹੈ। ਚਲੋ ਮੰਨ ਲਿਆ, ਇੱਥੇ ਖਾਤੇ ਨਹੀਂ ਖੁੱਲਣਗੇ, ਪ੍ਰਾਈਵੇਟ ਬੈਂਕ ਥੋੜੇ ਹੈ, ਅਗਲੇ ਉੱਥੇ ਜਾ ਵੜਨਗੇ। ਉਹ ਤੇਰੀ ਬੈਂਕ ਚ ਚਾਹੀਦਾ 500 ਰੁਪਇਆ, ਅਗਲੇ ਮੰਗਦੇ ਨੇ 5,000। 500 ਰੁਪਇਆ ਤਾਂ ਹਰ ਕੋਈ ਕਰ ਲੂਗਾ। 5,000 ਕਿਹਦੇ ਕੋਲ ਧਰਿਆ? ਲਿਆਉਣਗੇ ਕਿੱਥੋਂ? ਕਿੱਥੋਂ? ਲਾ ਲਾ ਜੀ ਜੀ, ਸਦਕੇ ਲਓ ਪੈਸੇ, ਪਰ ਵਿਆਜ 10 ਰੁਪਏ ਸੈਂਕੜਾ ਲੱਗੂ। ਸੇਠਾ, 10 ਰੁਪਏ ਤਾਂ ਬਹੁਤ ਜ਼ਿਆਦਾ ਨੇ, ਫਿਰ ਜਿੱਥੋਂ ਘੱਟ ਮਿਲਦਾ ਉੱਥੋਂ ਜਾ ਕੇ ਲਿਆਓ। ਜਾਓ,
पिंड दे बंदियां दी पूरा लिहाज करो लाला जी। तुसी कोणियां तो काजी लिहाज करवा लो, मैं पिंड दे बंदियां दी लिहाज कर लूं। लिहाज इक पैसा घट नहीं होना ना। किवें करिए फिर, इह तां जम्मी लक्कड़ बन गया। अपने कोले तां हुण बथेरे आ जाणगे, इन्ने क पैसे देने आपां नूं की औखे आ। चल ठीक है लाला। लाला जी आहो दे तू पैसे, लाल जिहड़ा ब्याज लाउणा होया। ये लीजिए सर, हमें बहुत खुशी है आप हमारे बैंक के साथ जुड़े हो। इस अकाउंट के साथ आप मेडिकल इंश्योरेंस भी ले सकते हो, जिसका मेडिकल कवरेज होगा 5 लाख। 5 लाख? ना ना मैडम जी, असी हजे इतनी महंगी चीज नहीं लेनी हैगी, बाद चो देखांगे सब कुछ। नहीं नहीं सर, आप मेरी बात नहीं समझे। मेरे कहने का मतलब था कि अगर आप बीमार हो जाते हो या आपका एक्सीडेंट हो जाता है तो बैंक की तरफ से आपको 5 लाख रुपया दिया जाएगा, जिसके इंश्योरेंस का आपको 100 रुपया देना है। 5 लाख हो? 5 लाख ही कहते ने भी पैसे नू पैसा खिंचदा। इहदा मतलब ये होया भी असी हुण तुहानू 100 रुपया होर दईए है जी। नहीं नहीं सर, आपके अकाउंट में से हो जाएगा। मैं भी जग रहा, मैनू ये कोई काम की चीज लगती है। जब आप तो लई नहीं कुछ रहे, दे ही रहे ने, जिहड़ी दे रहे हो तो ले लो। मैडम जी जेड़ा तुसी कहने हो दे दियो जी। जी दे दो, दे दो। सर आप सिग्नेचर करोगे या अंगूठा लगाओ? ठीक है सर। मैडम जी गल पूछा, हाँ जी, थोड़ा ब्याह हो गया जी? क्या इतने पैसे हुए? जी सर। हेलो जी। हेलो चलो तू। हरप्रीत किवें? मैं वधिया, तू किवें? मैं ठीक हाँ, कदों आई तू? मैनू 2 हफ्ते हो गए आई नू, बस हुण तां मैं कल चली आ। अच्छा? हाँ मैनू तां पता ही नहीं लग्या, नहीं तो मैं मिलन आउंदी। चल कोई नहीं यार, तू जानदी है घर दे कामकार किन्ने हुंदे आ। हाँ ते विचों गोपी भी थोड़ा ठीक नहीं सी। क्यों, की होया उहनू? पता नहीं, हर 2-4 दिन च कहिंदा मेरा ढिड दुख रिहा, ते डाक्टरां नू भी कुछ समझ नहीं आ रहा। तू डाक्टरां दी छड्ड, मैं तैनू इक बाबे दी जगह दसदी आ, तू उहनू उत्थे लै के जा। बाबा? अब नहीं नहीं हरप्रीत, मैनू बाबियां ते यकीन नहीं है। तू एक बारी यकीन कर के ता देख, जिथे होर लोग यकीन कर दे उथे आपा भी करके देख लैने आ। चल छड, जब तेरा दिल मन्ने ता मैनू फोन कर ली। ठीक है, है? मैं चल दी हूं। पीली रील दे। हां जी। मैं बेबे बचना, मैं की होया पुत्र, अधी रात नू ठीक है तू? ओ मैं ठीक है बेबे, मेनू एक गल दस, ओ जेड़ा बाबा है अपना कोई रिश्ते रुश्ते दा तां नहीं? क्यों? पता नहीं क्यों बेबे, मेनू ओ बंदा देखिया देखिया लगदा। हाय मेरे बा, की करा मैं इस मुंडे दा, फिर जिहनू तू देखिया हुंदा उहनू तू भुल जांदा, ते जेड़ा तू देखिया नहीं ओ तैनू याद आई जांदा। जो पै जा चुप करके, सौण दे मेनू। यार मेनू क्यों लगी जांदा है कि वो बंदा किते देखे है। जय जयकार मेर करू सची सरकार, मुबारक वेला बैंक दे विचों बाहर आया काका बाबियां दी गल सुन के जा। ਹਾਂ ਤਾਂ ਬਾਬਾ ਤੇਰੀਆਂ ਗੱਲਾਂ ਵੀ ਸੁਣਾਂਗੇ, ਨਾਲੇ ਤੈਨੂੰ ਨਵੀਆਂ ਵੀ ਸਿਖਾਵਾਂਗੇ। ਉਹ ਗੱਲਾਂ ਦੇ ਲੱਗਦੇ ਆ, ਤੂੰ ਹੀ ਨਹੀਂ ਜਿਹੜਾ ਮੇਰਾ ਬੈਗ ਚੱਕ ਕੇ ਲੈ ਗਿਆ ਸੀ? ਉਹੀ ਆ, ਤੇਰੇ ਬੈਗ ਚੋਂ ਨਿਕਲੇ ਬਾਣੇ ਨੇ ਤਾਂ ਮੇਰੀ ਬਹਿਜਾ ਬਹਿਜਾ ਕਰਾ ਤੀ, ਮੈਂ ਤਾਂ ਭਗਤ ਤੋਂ ਬਾਬਾ ਬਣ ਗਿਆ। ਬਾਬਾ ਬਣ ਗਿਆ, ਆਪ ਬਣ ਗਿਆ, ਬਾਬਾ ਤੇ ਇੱਥੇ ਬਾਬੇ ਨੂੰ ਪੜ੍ਹਨੇ ਪਾ ਗਿਆ, ਤੇਰੇ ਚੱਕਰ ਦੇ ਵਿੱਚ ਮੈਨੂੰ ਸਾਰਾ ਬਾਣਾ ਦੁਬਾਰੇ ਬਣਾਉਣਾ ਪਿਆ। ਬਾਬਾ ਪਰ ਤੇਰੀ ਸਲਾਹ ਨੇ ਤਾਂ ਮੇਰਾ ਪੂਰਾ ਡੇਰਾ ਬਣਾਤਾ, ਤੇ ਤੂੰ ਵੀ ਹੁਣ ਬਾਣਾ ਲਾ ਲਾ, ਯੰਕੀ ਕੱਪੜੇ ਪਾਲਾ, ਬੈਂਕ 'ਚ ਜਾ ਕੇ ਖਾਤਾ ਖੁਲਾਲਾ, ਤੇਰੀ ਹੋ ਜਾਣੀ ਹੈ ਜੈ ਜੈਕਾਰ, ਤੇਰੇ ਤੇ ਮਿਹਰ ਕਰੂ ਸੱਚੀ ਸਰਕਾਰ, ਚੰਗੇ ਦਿਨ ਆਉਣ ਵਾਲੇ ਆ ਬਾਬਾ। ਉਹ ਭਗਤਾ ਗੱਲ ਤੇ ਖਾਤਾ ਖੁਲਾ ਬਾਬਾ ਖਾਤਾ। ਇਹ ਤੇ ਗੱਲਾਂ ਹੀ ਬੜੀਆਂ ਚੱਕਵੀਆਂ ਕਰਨ ਲੱਗ ਪਿਆ, ਲੱਗਦਾ ਕੋਈ ਜਾਲੀ ਗਿੱਦੜ ਸਿੰਘ ਹੀ ਮਾਫ਼ ਪਾ ਗਈ ਇਹਨੂੰ। ਜੈ ਜੈਕਾਰ।
ਜੈ ਬਾਬਿਆਂ ਦੀ ਜੈ ਬਾਬਿਆਂ ਦੀ ਭਗਤਾ ਦੁਵਿਧਾ ਚ ਲੱਗਦਾ ਪਰ ਦਿਲ ਦੀ ਕੁੰਡੀ ਖੋਲਦਾ ਨੀ ਬਾਬਾ ਜੀ ਤੁਸੀਂ ਤਾਂ ਆਪ ਜਾਣੀ ਜਾਣੋ ਜੀ ਅਸੀਂ ਸਭ ਜਾਣਦੇ ਪਰ ਜੇ ਬੋਲ ਕੇ ਦੱਸੇਗਾ ਸ਼ਾਇਦ ਕੋਈ ਹੱਲ ਹੀ ਕਰ ਦੀਏ ਬਾਬਾ ਜੀ ਧੀ ਕੋਠੇ ਜਿਹੜੀ ਹੋ ਗਈ ਬਸ ਉਹਦੇ ਵਿਆਹ ਦਾ ਫਿਕਰ ਹੈ ਜੀ ਤੁਸੀਂ ਕਰੋ ਬਾਬਾ ਜੀ ਕੋਈ ਕਿਰਪਾ ਸਾਡੀ ਕਿਰਪਾ ਤਾਂ ਸਦਾ ਹੀ ਆਪਣੇ ਭਗਤਾਂ ਦੇ ਨਾਲ ਤੂੰ ਘਰ ਜਾ ਕੇ ਕੁੜੀ ਨਾਲ ਗੱਲ ਕਰ ਉਹਦੇ ਦਿਲ ਚ ਹੀ ਤੇਰੀ ਸਮੱਸਿਆ ਦਾ ਹੱਲ ਹੈ ਉਹਦੇ ਦਿਲ ਦੀ ਸੁਣ ਸਤਿ ਸ਼੍ਰੀ ਅਕਾਲ ਬਾਬਾ ਜੀ ਬੀਬੀ ਹਾਂ ਦੱਸ ਕੁਛ ਨੀ ਦੱਸ ਪੁੱਤ ਆਪਣੀ ਮਾਂ ਨੂੰ ਨੀ ਦੱਸੇਗੀ ਤਾਂ ਹੋਰ ਕਿਹਨੂੰ ਦੱਸੇਗੀ ਓ ਬੀਬੀ ਇੱਕ ਨਾ ਮੁੰਡਾ ਹੈ ਨਾਲ ਦੇ ਪਿੰਡ ਦਾ ਜੱਟਾਂ ਦਾ ਬੀਬੀ ਵੀ ਤੈਨੂੰ ਪਸੰਦ ਕਰਦਾ ਹਾਂ ਕਰਦੀ ਆ ਤੇਰੇ ਬਾਪੂ ਨਾਲ ਗੱਲ ਚਾਹ ਟੱਕੋ ਟੱਕੋ ਭਾਜੀ ਚਾਹ ਤੁਸੀਂ ਵੀ ਲਓ ਭਾਜੀ ਪੈਸੇ ਤਾਂ ਸਾਡੇ ਕੋਲੇ ਵੀ ਆ ਜਾਣੇ ਆ ਜੀ ਆ ਲੈ ਦੇ ਕੇ ਮੁੰਡੇ ਦੀ ਨੌਕਰੀ ਦਾ ਵੀ ਹਿੱਲਾ ਹੋ ਜੂ ਤੇ ਫੇਰ ਮੁੰਡੇ ਨੇ ਕੰਮ ਤੇ ਵੀ ਜਾਇਆ ਕਰਨਾ ਕੁੜੀ ਵਾਲਿਆਂ ਨੂੰ ਗੱਡੀ ਦਾ ਤਾਂ ਤੁਸੀਂ ਕਹੀ ਦਿਓ ਉਹ ਤਾਂ ਤੁਸੀਂ ਮੇਰੇ ਤੇ ਛੱਡ ਦਿਓ ਬਾਕੀ ਆ ਟੀਵੀ ਫਰਿੱਜ ਕੂਲਰ ਬੈਡ ਆਲਾ ਟਰੰਪਟਰਮ ਅਗਲੇ ਨੇ ਆਪਦੀ ਧੀ ਨੂੰ ਦੇਣਾ ਮੈਂ ਠੀਕ ਕਿਹਾ ਨਾ ਭਾਜੀ ਤੇ ਬਾਕੀ ਸਾਰੇ ਕੱਪੜੇ ਲੀੜੇ ਗਹਿਣੇ ਗੱਟੇ ਜੋ ਜੋ ਸ਼ਗਨ ਵਿਹਾਰ ਨੇ ਉਹ ਤਾਂ ਆਪਾਂ ਉਵੇਂ ਹੀ ਕਰਨੇ ਆ ਕਿਉਂ ਬਾਈ ਜੀ ਓਏ ਆ ਕਿਹੜੀ ਗੱਲ ਕਰਤੀ ਪਚੋਲਾ ਸਾਹਿਬ ਉਹ ਫਿਕਰ ਦਾ ਤਾਂ ਹੋਵੇ ਜੋ ਬੰਦੇ ਕੋਲ ਕੁਛ ਹੋਵੇ ਨਾ ਸਭ ਕੋਈ ਹੁੰਦੇ ਸੁਣਦੇ ਕਿਹੜੀ ਗੱਲ ਦਾ ਫਿਕਰ ਹੈ ਤੁਸੀਂ ਮੁੰਡਿਆਂ ਨੂੰ ਇਹ ਪੁੱਛੋ ਵੀ ਕਾਰ ਕਿਹੜੀ ਲੈਣੀ ਹੈ ਕਿਉਂ ਕਹੀ ਹੋ ਹੋਰ ਸੁੱਖ ਨਾਲ ਘਾਟਾ ਕਾਹਦਾ ਭਾਈ ਹਾਂ ਹਲੇ ਬਿਲਕੁਲ ਚੱਕ ਲਿਆ ਲਿਆ ਹੌਸਲੇ ਨਾਲ ਕੰਮ ਕਰਨਾ ਫਿਕਰ ਨਾ ਕਰੀ ਜਮਾ ਹਲੇ ਬਾਬਾ ਜੀ ਸਾਰੇ ਪਿੰਡ ਨੇ ਖਾਤੇ ਖਿਲਾ ਲਏ ਤੇ ਸੰਗਤ ਹੁਣ ਐ ਪੁੱਛਦੀ ਹੈ ਵੀ ਪੈਸੇ ਕਦੋਂ ਆਉਣਗੇ ਸੰਗਤੇ ਕਿਉਂ ਪੈਸਾ ਪੈਸਾ ਕਰਦੀ ਹੈ ਕਿਉਂ ਪੈਸੇ ਉੱਤੇ ਮਰਦੀ ਹੈ ਆ ਜਾਣਗੇ ਰੁਪਈਆ ਵੀ ਲਾ ਦਿਆਂਗੇ ਢੇਰੀ ਬਾਬਾ ਜੀ ਰਕਮ ਵੱਡੀ ਆ ਥੋੜਾ ਜਿਹਾ ਟਾਈਮ ਲੱਗ ਸਕਦਾ ਹਾਂਜੀ ਅਸੀਂ ਬੈਠੇ ਹਾਂ ਤੁਸੀਂ ਚਿੰਤਾ ਨਹੀਂ ਕਰਨੀ ਨਾ ਨਾ ਬਾਬਾ ਜੀ ਜਦ ਤੁਸੀਂ ਉਹ ਕਹਿਤਾ ਫਿਰ ਚਿੰਤਾ ਕਾਹਦੀ ਕਿਉਂ ਬਾਈ ਹੈ ਕੋਈ ਚਿੰਤਾ ਜਦ ਬਾਬਾ ਜੀ ਨਹੀਂ ਕਹਿਤਾ ਬਾਬਾ ਜੀ ਮੇਰੇ ਵੀ ਇਹਨਾਂ ਨਾਲ ਹੀ ਆਉਣਗੇ ਤੇਰੇ ਅੱਜੇ ਨਾ ਦਵਾ ਦੀਏ ਬਾਬਾ ਜੀ ਮਰਜ਼ੀ ਆ ਸਾਡੀ ਬਾਬਾ ਜੀ ਦੀ ਬਾਬਾ ਜੀ ਦੀ ਬਾਬਾ ਜੀ ਦੀ ਬਾਬਾ ਜੀ ਕੱਟ ਦੇ ਹਾਂਜੀ ਬਾਬਾ ਜੀ ਬਾਬਾ ਜੀ ਤਾਂ ਠੀਕ ਨੇ ਪਰ ਕੀ ਗੱਲ ਹੋ ਗਈ ਭਗਤਾ ਸਾਡਾ ਫੋਨ ਹੀ ਨਹੀਂ ਚੱਕਦੇ ਮੈਂ ਬਿਜ਼ੀ ਸੀ ਦੱਸੋ ਦੱਸਣਾ ਕੁਛ ਨਹੀਂ ਪੁੱਛਣਾ ਹੀ ਹੈ ਉਹੀ 15 ਲੱਖ ਬਾਰੇ ਕਦੋਂ ਤੱਕ ਆ ਜਾਣਗੇ ਬਾਬਾ ਜੀ ਆ ਜਾਣਗੇ ਕਿਹੜਾ ਕੋਈ ਛੋਟੀ ਮੋਟੀ ਗੱਲ ਹੈ ਨਾਲੇ ਨੇਤਾ ਜੀ ਵਿਦੇਸ਼ ਯਾਤਰਾ ਤੇ ਗਏ ਨੇ ਜਦੋਂ ਆਏ ਮੈਂ ਕੋਈ ਗੱਲ ਕਰ ਲਾਂ ਪਰ ਭਗਤ ਜੀ ਅੰਦਾਜ਼ੇ ਨਾਲ ਕੋਈ ਸਮਾਂ ਤਾਂ ਦੱਸੋ ਕੀ ਗੱਲ ਹੋ ਗਈ ਭਗਤਾ ਤੂੰ ਤਾਂ ਡਰਾਈ ਦਿੱਤਾ ਸੀ ਕਿਉਂ ਬਾਬਾ ਪ੍ਰਾਪਰਟੀਆਂ ਦੇ ਸੌਦੇ ਕਰਾਣੇ ਬੰਦ ਕਰਤੇ ਕੀ ਗੱਲਾਂ ਕਰੀ ਜਾਂਦਾ ਭਗਤਾ ਕਿਹੜੀਆਂ ਪ੍ਰਾਪਰਟੀਆਂ ਕਿਹੜੇ ਸੌਦੇ ਉਹੀ ਜਿਹੜੀਆਂ ਕਰਾਉਣ ਲਈ ਮੈਨੂੰ ਹਵਾਲਾ ਚ ਮਿਲਿਆ ਭੁੱਲ ਗਿਆ ਇੱਧਰ ਉਹ ਲੱਕੜ ਬੰਦੇ ਨੂੰ ਤਾਂ ਸਾਰਾ ਕੁਛ ਯਾਦ ਆ ਗਿਆ ਹੁਣ ਤੁਸੀਂ ਵੀ ਕਰੋ ਚੇਤੇ ਬਾਬਾ ਕਰੋ ਕਿਰਪਾ
तेन कोई भुलेखा पै रहा भगता बाबे ने की लेना है मोह माया दी चीजा तू ओ मोह माया ना मैं भगत हाँ ना तू बाबा समझा भुलेखा दूर कर दा मैं जाके पिंड आलिया का जिन्होंने तू मूर्ख बनाया एदू पहला की मैं भुला जा रहा मैं तो तेरा बनता की है हूं ओ खड़ जा मन लिया तू भगत नहीं ते मैं बाबा नहीं पर चोर चोर मसेरे भरा तो हो ही सकते है कि नहीं पिंड वाले अंतरयामी बाबा जी का एक होर चमत्कार बचने बदमाश का हिरदे परिवर्तन हो गया है बोलो सारे जय बाबयां दी भगतो मेरी मां सारी उम्र मेरे तो परेशान रही जय बाबा जी सारा पिंड मेरे तो दुखी सी पर मेरे मन च कदे भी सुधरन का ख्याल नहीं आया पर जदों दा मैं बाबा जी की शरण च आया मेरा मन ऐसा पिघलिया जिवें अग दे सामने पत्थर पिघलदा मोम जिवें अग दे सामने मोम पिघलदा मेरे वर्गा पत्थर बंदा भी मोम बन गया सो मैं फैसला कीता कि बाकी सारी ही उम्र बाबा जी दे चरणा च रह के गुजारा जय बाबयां दी जय बाबयां दी जय बाबयां दी ਇਹ ਕਿੱਥੋਂ ਆ ਗਈ ਇੱਥੇ ਕੀ ਹੋ ਗਿਆ ਬਾਬਾ ਜੀ ਉਹ ਉਹ ਆਵਾਜ਼ ਆ ਗਈ ਆਵਾਜ਼ ਉੱਪਰੋਂ ਆਵਾਜ਼ ਪੈ ਗਈ ਇੱਧਰ ਨੂੰ ਜੰਦਰ ਦੀ ਗੱਲ ਮੈਨੂੰ ਦੱਸ ਦੇ ਫਾਇਦੇ 'ਚ ਰਹੇਗਾ ਉਹ ਮੇਰੇ ਘਰ ਵਾਲੀ ਆ ਗਈ ਉਰੇ ਜਵਾਕ ਨੂੰ ਲੈ ਕੇ ਜਿਹਨੂੰ ਪਤਾ ਲੱਗ ਗਿਆ ਬਾਬਾ ਮੈਂ ਆ ਇਹਨੇ ਉਰੇ ਖਿਲਾਰਾ ਪਾ ਦੇਣਾ ਠਾਗੀ ਕਰਦਾ ਨਿਕਲ ਜਾ ਮੈਂ ਸਾਹਮਣੇ ਭੇਜ ਬਈ ਬਜਨਿਆ ਮੈਂ ਤੈਨੂੰ ਵੈਲਿਊ ਸਮਝਦਾ ਰਿਹਾ ਤੂੰ ਤਾਂ ਬੜਾ ਕਲਾਕਾਰ ਨਿਕਲਿਆ ਯਾਰ ਓ ਬਾਬਾ ਬਦਮਾਸ਼ੀਆਂ ਐਵੇਂ ਨਹੀਂ ਹੁੰਦੀਆਂ ਦਿਮਾਗ ਚਾਹੀਦਾ ਦਿਮਾਗ ਉਹ ਵੀ ਹੈਗਾ ਤੇਰੇ ਕੋਲੇ ਓ ਬਾਬਾ ਉਹ ਨਹੀਂ ਮੇਰਾ ਮਤਲਬ ਕਮਜ਼ੋਰ ਆ ਨਾ ਥੋੜ੍ਹਾ ਜਿਹਾ ਆ ਭੁੱਲ ਭੁੱਲ ਵੀ ਜਾਂਦਾ ਤੂੰ ਐਵੇਂ ਦੀ ਗੱਲ ਨਹੀਂ ਬਾਬਾ ਇਹ ਭੂਤਾਂ ਮੇਰੇ 'ਚ ਉਦੋਂ ਹੀ ਆਉਂਦੀਆਂ ਹੁੰਦੀਆਂ ਜਦੋਂ ਪੁਲਿਸ ਮੇਰੇ 'ਤੇ ਪੱਟਾ ਚੜ੍ਹਨ ਲੱਗੀ ਹੋਵੇ ਉਹ ਬਚਨਿਆ ਤੂੰ ਵੀ ਪੁਲਿਸ ਦੀ ਕੁੱਟ ਤੋਂ ਡਰਦਾ ਨਾਲੇ ਤੂੰ ਵੈਲੀ ਹੈ ਕੀ ਗੱਲਾਂ ਕਰਦਾ ਬਾਬਾ ਉਹ ਵੈਲੀ ਨੂੰ ਕਿਹੜਾ ਪੁਲਿਸ ਤੋਂ ਡਰ ਨਹੀਂ ਲੱਗਦਾ ਨਾਲੇ ਕੁੱਟਣਾ ਸਾਰਿਆਂ ਨੂੰ ਚੰਗਾ ਲੱਗਦਾ ਕੁੱਟ ਕੁੱਟ ਖਾਣੀ ਕਿਸੇ ਨੂੰ ਚੰਗੀ ਨਹੀਂ ਲੱਗਦੀ ਤੂੰ ਛੱਡ ਗੱਲਾਂ ਆਹ ਮੀਟ ਖਾ ਕਿਹੜੀਆਂ ਗੱਲਾਂ ਇਹਦੀਆਂ ਅੱਛਾ ਬਈ ਬਚਨਿਆ ਮੁਰਗਾ ਸ਼ਹਿਰੋਂ ਲਿਆਇਆ ਲੱਗਦਾ ਨਾ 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 ਮੁਰਗਾ ਨਹੀਂ ਹੈ ਧਿਆਨ ਨਾਲ ਦੇਖ ਵੀਰੇ ਦੀ ਲੱਛੂ ਆ ਲੱਛੂ ਬਚਨਿਆ ਤੈ ਲੱਛੂ ਮਾਰਤੀ
बड़ा बड़ा काम किया यार। यार मैं केड़ा माड़े नु भीरे दी जनानी मारती, और ना ही लच्छो दी है ता मुर्गी ना, शक जा नाले मेरा कोई कसूर नहीं, कसूर लच्छो दा ही। ओ बचने दीयां नजरां च आई क्यों चक। आखे मर जानी पाउंदी भंगड़ा अंग्रेजी बीट ते कादे ते अंग्रेजी बीट ते लो कर लो गल फिर कहंदे कृपा नहीं हुंदी। हां जी कोई कृपा सवा होनी है पहला भंगड़े ता सही पा लो। ओ कदे अंग्रेजी बीट ते भी भंगड़ा पिया नहीं बाबा जी पिया नहीं ना बाबा जी। ओ ढोल ते नचो ढोल ते जे कृपा चाहिदी आ नहीं भुलना बिछोड़ा तेरा सारे दुख भुल जाने भी रहा कोई अपना बिछड़ गया लगता बाबा जी लच्छो नहीं रही हौसला रख भी रहा सुरगियां दे नाल जाया नहीं जांदा किसे बिल्ले दी बली चढ़ गई लच्छो तेरी ना बाबा जी ना किसे बिल्ले दी नहीं किसे करामत लगदी है मैं कहना कीड़े पैण कुत्ते दे ओए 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 की बलियां तेरे कान ते मारनी दो मैं ओ मेरे कहन दा मतलब जी एडी पवित्र जगह में कलैणे बोल बोली जांदा अच्छा फिर सप लड़ जे भी रिया मंदे बोल नहीं बोली दे बाबा जी ओ बड़ा पापी सी कोई लच्छो नू मार के ओदे काम भी डेरे पिछे सुट गया फिर ता ओनू होर गालां करनी चाहिदी सीगी बाबा जी ओए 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 की बकवास करी जांदा लच्छो दी मरी तू मैं प्रधान बनया खड़ बस बस क्रोध नहीं करना तुसी बहुत सच्ची जगह ते बैठे तुसी ता जानी जानू तुसी बचा लंदे मेरी लच्छो नू ਵੀਰਿਆ ਮੇਰੀ ਹੋਈ ਸੀ ਗੱਲ ਧਰਮ ਰਾਜ ਨਾਲ ਮੈਂ ਕਿਹਾ ਧਰਮਿਆ ਇਹ ਕੰਮ ਨਹੀਂ ਕਰਨਾ ਕਹਿੰਦਾ ਬਾਬਾ ਮੰਨ ਲਈ ਤੇਰੀ ਪਰ ਫਿਰ ਇਸ ਘਰੋਂ ਕੋਈ ਜੀ ਹੋਰ ਤੋਰਨਾ ਪਊ ਹੁਣ ਤੂੰ ਦੱਸ ਲੱਛੋ ਤੋਂ ਬਿਨਾਂ ਉਸ ਘਰ ਚ ਹੋਰ ਸੀ ਕੌਣ ਮੈਂ ਬਾਬਾ ਜੀ ਲੈ ਵੀਰਿਆ ਹੁਣ ਅਸੀਂ ਆਪਣਾ ਚੇਲਾ ਥੋੜਾ ਤੋਰਨਾ ਸੀ ਰੋ ਨਾ ਲੱਛੋ ਸੁਰਗਾਂ ਚ ਗਈ ਆ ਹੋਰ ਬਈ ਕਿਵੇਂ ਆ मूल मोड़ेगा के कला ब्याह जी तू दस सेठा जिमे कहेगा उमे कर ला देख तेरा मूल है 15,000 रुपया ते ब्याज बनता है उत्तो 1500 रुपया जानी के कुल मिला के 16,500 रुपया बनता है दस किवे करना है दे देंगे सर 44,400 बचा आप सबके अकाउंट में पर 5,000-5,000 रुपया तो अपने हाथी जमा करवा के गए हैं सर 100-100 तो कट गया आपकी मेडिकल इंश्योरेंस का बाकी बचा है 4,900 और मिनिमम बैलेंस है 5,000 मिनिमम बैलेंस को मेंटेन आपने नहीं किया इसीलिए आपको फाइन पड़ा है 500 बाकी बचा 4,400 भगतो माया दा मुंह कदे किसी ने त्यागया ਹੋਰ ਸੁਣਾ ਮਲਕੀਤ ਸਿੰਘ ਸਭ ਠੀਕ ਠਾਕ ਆ ਬਾਬਾ ਜੀ ਧੀ ਦਾ ਵਿਆਹ ਪੱਕਾ ਕੀਤਾ ਧੀ ਨੂੰ ਕਾਰ ਦੇਣੀ ਆ ਹੋਰ ਵਿਆਹ ਦੇ 100 ਖਰਚੇ ਨੇ ਖਰਚਾ ਵੱਡਾ ਬਿੜ ਲਿਆ ਪੈਸਾ ਕਿਸੇ ਪਾਸੇ ਆ ਨਹੀਂ ਰਿਹਾ ਪਰੇਸ਼ਾਨ ਨਾ ਹੋ ਅਸੀਂ ਬੈਠੇ ਆ ਬਾਬਾ ਜੀ ਮੈਂ ਇਕੱਲਾ ਪਰੇਸ਼ਾਨ ਥੋੜੀ ਆ ਸਾਰਾ ਪਿੰਡ ਹੀ ਪਰੇਸ਼ਾਨ ਹੈ ਬਹੁਤ ਦੁਖੀ ਨੇ ਸਾਰੇ ਬਾਬਾ ਜੀ ਹੁਣ ਤਾਂ ਤੁਹਾਡੇ ਤੇ ਆਸਾਂ ਨੇ ਸਾਡੇ ਲਈ ਤਾਂ ਤੁਸੀਂ ਹੋ ਰੱਬ ਹੋ ਜੀ कुछ करो बाबा जी धी नूं कार देनी आ होर ब्याह दे 100 खर्चे ने खर्चा वड्डा बिड़ लिया पैसा किसे पासे आ नहीं रहा कृपा करो बाबा जी साडी भी गरीबी दूर करो बस आ कुड़ी दे दाज लई थोड़े जे पैसे हो जाण जे किते 4 पैसों दा इंतजाम हो जाए ना बोर करा लिए जे किते इन्नी कृपा हो जाए ना जून सुधर जाए साड़ी सर इतने भी
ਬੀਬੀ ਮੈਂ ਗੁਰਪ੍ਰੀਤ ਨੂੰ ਮਾਤਾ ਜੀ ਘਬਰਾਓ ਨਾ ਤੁਹਾਡਾ ਕੰਮ ਮਹਾਂਪੁਰਸ਼ੋ ਧੰਨ ਭਾਗ ਬਾਬਾ ਜੀ ਧੰਨ ਭਾਗ ਜਿਉਂਦੇ ਰਹੋ ਭਗਤ ਜੀ ਪਰ ਧੰਨ ਭਾਗ ਵਾਲੀ ਗੱਲ ਹੁਣ ਕੋਈ ਲੱਗਦੀ ਨੀ ਤੁਸੀਂ ਤਾਂ ਸਾਡਾ ਫੋਨ ਹੀ ਚੱਕਣਾ ਬੰਦ ਕਰਤਾ ਕਿਉਂ ਵੀ ਕਾਕਾ ਮਾਫੀ ਚਾਹੁੰਦਾ ਜਦੋਂ ਬਾਬਾ ਜੀ ਦਾ ਫੋਨ ਆਵੇ ਇੱਕਦਮ ਦੱਸਣਾ ਮੈਨੂੰ ਠੀਕ ਹੈ ਜੀ ਬਾਬਾ ਜੀ ਹੁਣ ਸਰਕਾਰ ਚਾਂ ਮੰਤਰੀ ਬਣ ਗਏ ਜ਼ਿੰਮੇਵਾਰੀਆਂ ਬਹੁਤ ਨੇ ਰੁਝੇਵੇਂ ਨਹੀਂ ਸਾਹ ਲੈਣ ਦਿੰਦੇ ਪਰ ਪ੍ਰਧਾਨ ਜੀ ਲੋਕਾਂ ਨਾਲ ਜਿਹੜਾ ਵਾਅਦਾ ਕਰਕੇ ਤੁਸੀਂ ਸਰਕਾਰ ਚ ਆਏ ਹੋ ਉਹ ਵੀ ਰੁਝੇਵਿਆਂ ਚ ਸ਼ਾਮਿਲ ਕੀਤਾ ਕਿ ਨਹੀਂ ਬਾਬਾ ਜੀ ਤੁਸੀਂ ਤਾਂ ਹਰੇਕ ਗੱਲ ਦਿਲ ਨੂੰ ਲਾ ਲੈਂਦੇ ਹੋ 125 ਕਰੋੜ ਤੋਂ ਉੱਤੇ ਦੀ ਆਬਾਦੀ ਹੋਈ ਪਈ ਹੈ 70 ਸਾਲ ਹੋ ਗਏ ਵਿਹੜਾ ਬੈਠਿਆ ਪਿਆ ਮੁਲਕ ਦਾ ਮੇਰੇ ਕੋਲੇ ਕਿਹੜਾ ਕੋਈ ਜਾਦੂ ਦੀ ਛੜੀ ਆ ਵੀ ਕਮਾਈ ਤੇ ਠੀਕ ਹੋ ਜੂ ਪਰ ਸਮਾਂ ਲੱਗੂ ਪਰ ਪ੍ਰਧਾਨ ਜੀ ਕਿੰਨਾ ਸਮਾਂ ਬਾਬਾ ਜੀ ਕਹਿ ਨਹੀਂ ਸਕਦਾ ਕਿੰਨਾ ਸਮਾਂ ਪਰ ਸਮਾਂ ਲੱਗੂ ਤੁਸੀਂ ਬੈਠੋ ਚਾਹ ਪੀ ਕੇ ਜਾਇਓ ਉਹ ਕਾਕਾ ਚਾਹ ਪਾਣੀ ਦਾ ਇੰਤਜ਼ਾਮ ਕਰਾਓ ਬਾਬਾ ਜੀ ਦਾ ਮੈਨੂੰ ਕਾਹਲੀ ਆ ਬਾਬਾ ਜੀ ਰਾਣੀ ਦੇ ਬਾਪੂ ਐਵੇਂ ਕਿ ਮੈਂ ਨਾ ਕਰਤੀ ਅਗਲਿਆਂ ਨੇ ਤੂੰ ਇੱਕ ਵਾਰੀ ਗੱਲ ਤਾਂ ਕਰਕੇ ਵੇਖਣੀ ਸੀ ਵੀ ਹੁਣ ਦੀ ਸਾਡੀ ਮਜਬੂਰੀ ਹੈ ਜਦੋਂ ਹੱਥ ਸੌਖਾ ਹੋ ਗਿਆ ਦੇ ਦਾਂਗੇ ਸਭ ਕੁਝ ਗੱਲ ਕੀ ਮੈਂ ਤਾਂ ਉਹਨਾਂ ਦੀ ਮਿੰਨਤਾਂ ਤਰਲੇ ਵੀ ਕਰਕੇ ਵੇਖ ਲਏ ਗਏ ਜੋ ਫੇਰੀ ਹੱਥ ਵੀ ਲਾਏ ਪਰ ਮੁੰਡੇ ਦੀ ਮਾਂ ਨਹੀਂ ਮੰਨੀ ਕਹਿੰਦੀ ਜੇ ਸਾਰਾ ਦੇਣ ਲੈ ਨਹੀਂ ਦੇ ਸਕਦੇ ਤਾਂ ਸਾਡੇ ਵੱਲੋਂ ਰਿਸ਼ਤੇ ਨੂੰ ਕੋਰੀ ਨਾ ਹੈ ਬਾਬਾ ਜੀ ਕੀ ਗੱਲ ਹੋ ਗਈ ਵੀਰਿਆ ਇੰਨੀ ਰੇਸ ਕਿਉਂ ਫੜੀ ਆ ਲੋੜਾ ਹੋ ਗਿਆ ਬਾਬਾ ਜੀ ਰਾਣੀ ਨੇ ਖੂਹ ਛਾਲ ਮਾਰਤੀ ਹਾਂਜੀ ਆਇਓ ਰੱਬਾ ਬੋਲ ਬੋਲਦਾ ਕਿਉਂ ਨੀ ਬੋਲ ਜੋ ਤੈਨੂੰ ਬੋਲਣਾ ਚਾਹੀਦਾ ਕੁੜੀ ਨੂੰ ਛੇਤੀ ਹਸਪਤਾਲ ਲੈ ਜਾ ਜਲਦੀ ਕਰੋ ਬਹੁਤ ਵੱਡੀ ਭੁੱਲ ਹੋ ਗਈ ਮੇਰੇ ਤੋਂ ਕੀ ਕਰਾਂ ਚੰਨੂ ਬਹੁਤ ਜ਼ਿਆਦਾ ਗਲਤ ਹੋਇਆ ਜੱਸੀ ਇੰਨੇ ਵੱਡੇ ਹਾਦਸੇ ਦਾ ਜਵਾਬ ਤੂੰ ਕਿਹਨੂੰ ਦੇਂਗਾ ਛੋਟੀਆਂ ਮੋਟੀਆਂ ਗਲਤੀਆਂ ਕਰਦਾ ਕਰਦਾ ਮੈਂ ਇੰਨਾ ਵੱਡਾ ਗੁਨਾਹ ਕਰ ਬੈਠੂੰਗਾ ਕਦੇ ਸੋਚਿਆ ਹੀ ਨਹੀਂ ਸੀ ਚੰਨੂ ਹਰ ਵੱਡੇ ਗੁਨਾਹ ਦੀ ਸ਼ੁਰੂਆਤ ਛੋਟੀਆਂ ਛੋਟੀਆਂ ਗਲਤੀਆਂ ਤੋਂ ਹੀ ਹੁੰਦੀ ਹੈ ਜੱਸੀ ਮੈਂ ਸਾਰੀ ਉਮਰ ਤੈਨੂੰ ਸਮਝਾਉਂਦੀ ਰਹੀ ਪਰ ਤੇਰੇ ਪੱਲੇ ਨਹੀਂ ਪਈ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ ਚੰਨੂ ਐਂ ਲੱਗਦਾ ਜਿਵੇਂ ਦਿਲ ਤੇ ਪਹਾੜ ਜਿੱਡਾ ਭਾਰ ਚੱਕੀ ਫਿਰਦਾ ਕੀ ਕਰਾਂ ਕੁਝ ਸਮਝ ਹੀ ਨਹੀਂ ਆ ਰਹੀ ਦੇਖ ਜੱਸੀ ਇਹ ਸਭ ਤੇਰੇ ਹੱਥੋਂ ਹੋਇਆ ਤੈਨੂੰ ਠੀਕ ਵੀ ਤੈਨੂੰ ਹੀ ਕਰਨਾ ਪੈਣਾ ਹੁਣ ਕਿਵੇਂ ਕਰਨਾ ਹੈ ਇਹ ਤੂੰ ਦੇਖ ਲੈ ਕਿਹੜਾ ਆਓ ਨਾ ਧੰਨ ਭਾਗ ਬਾਬਾ ਜੀ ਤੁਸੀਂ ਸਰਪੰਚ ਸਾਹਿਬ ਅੱਜ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ ਜੀ ਜ਼ਰੂਰ ਬਾਬਾ ਜੀ ਆਓ ਬਹਿ ਕੇ ਗੱਲ ਕਰਦੇ ਆ ਜਾਓ
सरपंच साहब, राणी कृपा थोड़ी जी, बच गई हो, पर सीरियस हाल है। बहुत बड़ा बोझ है मन ते, अज हौला करना चाहना थोड़े नाल। हुक्म करो बाबा जी। सरपंच साहब, मैं कोई बाबा बूबा नहीं, थानू अज तक जो भी किया सब झूठ बोलिया। पता है मैनू। इना हैरान होने की लोड़ नहीं है बाबा जी, शक तो मैनू उसे दिन ही हो गया सी जिस दिन बचना आया, तो मैनू लगा भाई तू आपे तो मैनू कुछ दसेंगा नहीं, मैं बचने नू पूछ लिया ते मैं फिर दसता। पर मैं हुण इन्हां भोले भाले लोकां नू होर धोखे च नहीं रख सकता। सरपंच साहब, आपां डेरा बंद करना। ओ मूर्खा, चल दियां दुकानां भी कोई बंद करदा हुंदा? ओए मैं कोई दुकान दुकून नहीं चलाउणी। कोई ना, असीं चला लांगे। देख अकल नूं हाथ मार, सारे पिंड वाले नूं राणी दा बहुत दुख है, ते पैसे दी गल तो भी बहुत अग्गे पए है। हाँ हुण जे इहनां पिंड वाले नूं मैं तेरी असलियत दस्सी, सोच जानू मार देणगे तैनूं। नाले गल सुण, तू अपना ते अपने टब्बर दा फिकर कर, पिंड वालियां दा ही आप ही देख लांगे। ਸਾਡੇ ਬਜ਼ੁਰਗਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਇਹ ਅਸੀਂ ਸਾਰੇ ਜਾਣਦੇ ਹਾਂ, ਤੇ ਅੱਜ ਸਾਰੇ ਨਗਰ ਨਿਵਾਸੀਆਂ ਨੂੰ ਮੈਂ ਬੜੇ ਦੁਖੀ ਹਿਰਦੇ ਨਾਲ ਸੂਚਿਤ ਕਰ ਰਿਹਾ ਕਿ ਸਾਡੇ ਪੂਜਨਿਕ ਅੰਤਰਯਾਮੀ ਬਾਬਾ ਜੀ ਹੋਰ ਲਕਾਈ ਦੇ ਭਲੇ ਲਈ ਯਾਤਰਾ ਤੇ ਚਲੇ ਗਏ ਨੇ, ਤੇ ਜਾਣ ਤੋਂ ਪਹਿਲਾਂ ਉਹਨਾਂ ਸਾਨੂੰ ਹੁਕਮ ਕੀਤਾ ਹੈ ਕਿ ਉਹਨਾਂ ਤੋਂ ਬਾਅਦ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਬਚਨ ਦਾਸ ਜੀ ਗੱਦੀ ਨਸ਼ੀਨ ਹੋਣਗੇ, ਤੇ ਅੱਜ ਤੋਂ ਬਾਅਦ ਬਾਬਾ ਬਚਨ ਦਾਸ ਜੀ ਆਪਣੇ ਸ਼ੁੱਧ ਵਿਚਾਰਾਂ ਤੇ ਆਪਣੇ ਬਚਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਬਾਬਾ ਬਚਨ ਦਾਸ ਜੀ ਦੀ ਨੱਚਦਾ ਨੱਚਦਾ ਵਿੱਚ ਦਲਦਲ ਦੇ ਫਸ ਗਿਆ, ਚਾਨਣ ਦੀ ਕੋਈ ਕਿਰਨ ਨੀ ਦੀਂਦੀ ਇਹਨਾਂ ਅੰਦਰ ਧੱਸ ਗਿਆ, ਮੇਰਾ ਦਾ ਹੱਥ ਦੇ ਕੇ ਖਿੱਚ ਲੈ ਡੁੱਬਦੀ ਬੇੜੀ ਲਾ ਦੇ ਪਾਰ, ਮੈਂ ਪਾਪੀ ਤੂੰ ਬਖਸ਼ਣ ਹਾਰ, मैं पापी तू बख्शण हार, मैं पापी तू बख्शण हार, मैं पापी तू बख्शण हार। बहुता उच्चा उड़द्या नू फिर धरती किथे दींदी, ਉਹਨੂੰ ਕੌਣ ਸਮਤ ਦੇ ਦੂਗਾ ਰੱਬ ਮਾਰੇ ਮਤ ਜੀ ਦੀ, ਲਾਠੀ ਤੇਰੀ ਕਰੇ ਨਾ ਖੜਕਾ, ਲਾਠੀ ਤੇਰੀ ਕਰੇ ਨਾ ਖੜਕਾ, ਡਾਡੇ ਅਡਾਡੀ ਤੇਰੀ ਮਾਰ, ਮੈਂ ਪਾਪੀ ਤੂੰ ਬਖਸ਼ਣ ਹਾਰ, ਮੈਂ ਪਾਪੀ ਤੂੰ ਬਖਸ਼ਣ ਹਾਰ, मैं पापी तू बख्शण हार, मैं पापी तू बख्शण हार।
ਲੈ ਉਸਤਾਦ ਚੱਕ ਪੈਗ ਆਪੇ ਸਿਰ ਘੁੰਮੂ ਫਿਰ ਸਾਰੀ ਟੈਨਸ਼ਨ ਹੀ ਦੂਰ ਹੋਜੂ ਪਾਸ਼ਾ ਇੰਨੀ ਟੈਨਸ਼ਨ ਕਿਹੜੀ ਗੱਲ ਦੀ ਲੈਣਾ ਯਾਰ ਆਪਾਂ ਜਮੇ ਹੋਏ ਦੇਸ਼ ਚ ਹੋਏ ਆ ਇੱਥੇ ਹਰ ਬੰਦਾ ਇੱਕ ਦੂਜੇ ਦਾ ਉੱਲੂ ਬਣਾਉਣ ਲੱਗਿਆ ਹੋਇਆ ਜਮਾ ਸਹੀ ਗੱਲ ਲੈ ਮੇਰੀ ਸੁਣ ਲੋ ਮੈਂ ਲਿਆਂਦੀ ਇੱਕ ਮਿਕਸੀ ਸਾਲ ਦੀ ਗਰੰਟੀ ਦੇ ਕੇ ਵੇਚੀ ਆ ਦੁਕਾਨ ਵਾਲੇ ਨੇ ਦੋ ਮਹੀਨਿਆਂ ਚ ਖਰਾਬ ਹੋ ਗਈ ਤੇ ਅਗਲਾ ਮੁੱਕਰ ਗਏ ਕਹਿੰਦਾ ਗਰੰਟੀ ਕੰਪਨੀ ਵਾਲਿਆਂ ਨੇ ਦਿੱਤੀ ਹੈ ਮੈਂ ਨੀ ਆਖੇ ਕੰਪਨੀ ਚ ਲੈ ਕੇ ਜਾਓ ਕੰਪਨੀ ਹੈਗੀ ਹੈ ਦਿੱਲੀ ਲਾ ਦੱਸ ਹੁਣ ਬੰਦਾ ਕੰਪਨੀ ਵਾਲਿਆਂ ਕੋਲ ਦਿੱਲੀ ਜਾਵੇ ਹਾਂਜੀ ਸਰਦਾਰ ਜੀ ਉਹ ਬੜੇ ਨੇਤਾ ਜੀ ਨੂੰ ਮਿਲਣਾ ਜੀ ਬੜੇ ਨੇਤਾ ਜੀ ਕੋ ਮਿਲਣਾ ਹੈ ਸਰ ਅਪੁਆਇੰਟਮੈਂਟ ਹੈ ਆਪਕੇ ਪਾਸ ਅਪੁਆਇੰਟਮੈਂਟ ਤਾਂ ਨਹੀਂ ਹੈ ਜੀ ਪਰ ਮਿਲਣਾ ਬਹੁਤ ਜ਼ਰੂਰੀ ਹੈ ਮੈਂ ਅਰੇ ਭਾਈ ਸਾਹਿਬ ਬਿਨਾਂ ਅਪੁਆਇੰਟਮੈਂਟ ਕੇ ਤਾਂ ਯਹਾਂ ਪੇ ਮੰਤਰੀ ਜੀ ਸੇ ਮਿਲਣੇ ਕੋਈ ਸਿਸਟਮ ਹੈ ਨਾ ਤੁਸੀਂ ਸਮਝ ਨਹੀਂ ਰਹੇ ਜੀ ਮੈਨੂੰ ਬਹੁਤ ਜ਼ਰੂਰੀ ਕੰਮ ਆ ਕੌਣ ਹੈ ਜੀ ਜਨਾਬ ਇਹ ਨੇਤਾ ਜੀ ਸੇ ਮਿਲਣੇ ਆਏ ਹਾਂ ਹਾਂਜੀ ਬਤਾਈਏ ਕਿਆ ਕੰਮ ਹੈ ਉਹ ਮੈਂ 15 ਲੱਖ ਬਾਰੇ ਪੁੱਛਣਾ ਸੀ ਜੀ ਵੀ ਕਦੋਂ ਆਉਣਗੇ 15 ਲੱਖ ਕੌਣ ਸੇ 15 ਲੱਖ ਵੱਡੇ ਨੇਤਾ ਜੀ ਨੇ ਵਾਅਦਾ ਕੀਤਾ ਸੀ ਨਾ ਜੀ ਵੀ 15-15 ਲੱਖ ਰੁਪਈਏ ਸਭ ਦੇ ਅਕਾਊਂਟ 'ਚ ਆਊਗਾ ਬਸ ਉਹੀ ਪੁੱਛਣਾ ਸੀ ਉਹਨਾਂ ਨੂੰ ਵੀ ਕਦੋਂ ਤੱਕ ਆਜੂਗਾ ਹਾਂ ਹਾਂ ਉਹ ਮਿਲੇਗਾ ਲੇਕਿਨ ਥੋੜ੍ਹਾ ਟਾਈਮ ਲੱਗੇਗਾ ਆਪ ਪਲੀਜ਼ ਜਾਈਏ ਦੇਖੋ ਜੀ ਇਹ ਟਾਈਮ ਵਾਲੀ ਗੱਲ ਮੈਂ ਪਹਿਲਾਂ ਵੀ ਸੁਣ ਚੁੱਕਿਆ ਥੋੜ੍ਹਾ ਪਤਾ ਲੱਗ ਜਾਂਦਾ ਨਾ ਵੀ ਕਿੰਨਾ ਕੁ ਟਾਈਮ ਲੱਗ ਜੂਗਾ ਦੇਖੀਏ ਇਤਨਾ ਬੜਾ ਮੁਲਕ ਹੈ ਮੁਲਕ ਕੇ ਮਸਲੇ ਵੀ ਬੜੇ ਬੜੇ ਹੈ ਕਾਮ ਹੋਣੇ ਮੇਂ ਵਕਤ ਤੋਂ ਲੱਗੇਗਾ ਨਾ ਉਹ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਹੈ ਜੀ ਤੁਸੀਂ ਐਂ ਕਰੋ ਤੁਹਾਨੂੰ ਨਹੀਂ ਪਤਾ ਨਾ ਜੀ ਤੁਸੀਂ ਮੈਨੂੰ ਬੜੇ ਨੇਤਾ ਜੀ ਨੂੰ ਮਿਲਾ ਦਿਓ ਮੈਂ ਉਹਨਾਂ ਨੂੰ ਆਪੇ ਪੁੱਛ ਲੈਣਾ ਕਦੋਂ ਆਉਣਗੇ 15 ਲੱਖ ਅਰੇ ਨੇਤਾ ਜੀ ਪੇ ਪੂਰੇ ਮੁਲਕ ਕਾ ਬੋਝ ਰੱਖਾ ਹੈ ਵੋ ਆਪਸੇ ਇਸ ਤਰ੍ਹਾਂ ਨਹੀਂ ਮਿਲ ਸਕਤੇ ਆਪ ਪਲੀਜ਼ ਜਾਈਏ ਆਪਕੀ ਬਾਤ ਹਮ ਨੇਤਾ ਜੀ ਤੱਕ ਜ਼ਰੂਰ ਪਹੁੰਚਾ ਦੇਂਗੇ ਦੇਖੋ ਜੀ ਮੈਂ ਬੜੇ ਨੇਤਾ ਜੀ ਨੂੰ ਮਿਲੇ ਬਿਨਾਂ ਜਾਣਾ ਨਹੀਂ ਅਰੇ ਭਾਈ ਭੇਜੋ ਇਨਕੋ ਯਹਾਂ ਸੇ ਜਨਾਬ ਚੱਲ ਭਾਈ ਚੱਲ 15 ਲੱਖ ਚੱਲ ਭਾਈ ਚੱਲ ਤੂੰ ਓ ਯਾਰ ਮੈਂ ਬੜੇ ਨੇਤਾ ਜੀ ਨੂੰ ਮਿਲਣਾ ਸੀ ਵੋਟਾਂ ਪਾਈਆਂ ਨੇ ਅਰੇ ਭਾਈ ਤੂੰ ਨੇ ਅਕੇਲੇ ਨੇ ਵੋਟਾਂ ਨਾ ਪਾਈਆਂ ਸਾਰੇ ਦੇਸ਼ ਨੇ ਪਾਈਆਂ ਤਾਂ ਵੀ ਸਰਕਾਰ ਬਣੀ ਹੈ ਜਦ ਚਲਾ ਜਾ ਫਿਰ ਮਿਲ ਲਿਓ ਜਾ ਚਲਾ ਜਾ ਇਹ ਬਾਤ ਵੋਟ ਡਾਲਣ 'ਚ ਪਹਿਲੇ ਸੋਚ ਰਹੀ ਸੀ ਆ ਗਿਆ ਮੂੰਹ ਠਾ ਕੇ ਜਾ ਜਾ
सब तो सौखा धंधा चाहे बोल लोकां नूं मंदा फिर दुनिया जय जय करदी छलला लैला दे रंदा हो टिल्ली चूल ठोक के ला दे फैरी कोल दा जोड़ बाबा वे बाबा वे किधर गुजर रहा है तगता बड़े नेता जी ने मिलना अपॉइंटमेंट है अपॉइंटमेंट नहीं है पर साडा बंदा पहला भी गया एक अंदर कौन बंदा पहला एक बाबा नहीं सी गया जिन्हें तुम ही मत्था टेकिया सी वो बाबा जी तो बहुत बड़े नेता हैं नेता हाँ उनका तो रोज आना जाना लगा रहता है अच्छा मतलब नेता नु नेता ही मिल सकता है आम लोग नहीं जो मर्जी समझ भाई वो अंदर नहीं जा सकता अरे जितेंद्र ये तो वही बंदा है जो बेस बदल के आ रहा है सर जी वो पहला भी आया था हाँ हाँ नेता बन के आया था पहले ये सर जी मैंने तो ये मैं रुकिया आप तक वादी लग गया पकड़ पकड़ इसको पकड़ भाई वो नहीं बात करनी चाहता नहीं मैं तो बड़े नेता नहीं मैं कोई ऐसा नहीं हूं नहीं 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 मैं तो संता ने पाई फेरी रहे बसरी नगरी तेरी भगत कितों आया बाबा जी फरीदाबाद से आया हूँ क्या काम करते हो गारमेंट्स का काम है बाबा जी फरीदाबाद में कारोबार तो तेरा बड़ा फिर वही क्यों जाना दुख दर्द न कटे हो साधु का भगत जी पक्का ही हल कर दी समस्या का फिर मनेगा बाबे नु बाबा जी बहुत उपकार होगा आपका बम बम लहरी ए दुनिया बड़ी नागण जहरी बम है जिंदा वे जसी किथे सी तू चन्नो होनी कितने जिंदा लग गया पिया कितने सी तू चन्नो ने तेनो एने फोन किते जा हॉस्पिटल जा छेती की हो गया भाभी गोपी ठीक नहीं हैगा जस्सी आ गया सर की हो गया चन्नो कितने भाभी इधर चन्नो की होया चन्नो जस्सी की होया रो क्यों रही है जस्सी जस्सी ये कह रहे थे साडे पुत्र दी दोवें किन्नी खराब ने जल्दी कुछ भी करके गोपी नु बचा लो जे उनु कुछ हो गया तो मैं भी मर जाना चलो पागल हो गई किहो दियां गल्लां कर रही कुछ नहीं हुंदा साडे गोपी नु मैं हैगा ना बिन बोलिया सब जानन वालिया तेरे तो की परदा हाथ जोड़ दासा करदा मंगता तेरे दरदा बेसमझे नू समझ ना आई मैं मां तेरी अपरंपार मैं पापी तू बख्शन हार
मैं पापी तू बख्शण हार, मैं पापी तू बख्शण हार, मैं पापी तू बख्शण हार, मैं पापी तू बख्शण हार। तेरे हुक्म दे बिना मालका पत्ता नहीं हिल सकता, तेरे हुक्म दे बिना मालका पत्ता नहीं हिल सकता, सारे मसले हल हो जान जद तू सिर ते हाथ रखदा, कर दे नजर सवली दा त्या, कर दे नजर सवली दा त्या, ला दे सिर ते चढ़िया पार। मैं पापी तू बख्शण हार, मैं पापी तू बख्शण हार, मैं पापी तू बख्शण हार। एक्सक्यूज मी, फादर का ब्लड सैंपल मैच हो गया और ये अपनी किडनी डोनेट कर सकते हैं। ब्लड सैंपल मैच हो गया, स्कोपी ठीक हो चुका, मेरा पुत्र ठीक हो चुका। परमात्मा परमात्मा तेरा लख लख शुक्र है, ब्लड सैंपल मैच हो गया। सस्ती गोपी बिल्कुल ठीक हो चुका। जस्सी जस्सी तू कुछ बोलना क्यों नहीं है? जस्सी तू किडनी तो देगा ना? क्या बताऊं बाबा जी, मेरे बेटे की दोनों किडनियां खराब हो गई। बहुत कोशिश की लेकिन कोई सोल्यूशन नहीं मिला। जिन्हें दुख दर्द न कटे साधु का भगता, जे पक्का ही हल कर दी समस्या का फिर मनेगा बाबा नू? गुप्ता जी, इनके सैंपल मैच हो गए हैं, अब ये किडनी दे सकते हैं। थैंक यू डॉक्टर साहब। बाबा जी इसकी सेवा बताइए। 15 लाख। भाई साहब किडनी चाहिए। हाँ जी। 15 लाख रुपया कर सकते हो? जस्सी अज मैं थोड़े सब नाल एक बहुत जरूरी गल करन दे लिया, दिल से बहुत बड़ा बोझ है जेड़ा थोड़े नाल गल करके ही हल्का हो सकता। बचन करो बाबा जी, हो मैं कोई बाबा बूबा नहीं, मैं भी आम इंसान हाँ थोड़े वर्गा। हाँ पर बाबे का ड्रामा करद्या एक गल जरूर समझ चाहिए कि ये लोग जो कदे बाबे बन के ते कदे नेता दे भेस सानू बेवकूफ बनाउंदे आ, जिन्ने कसूरवार ये लोग ने उदों वड्डे कसूरवार असी आ जिहड़े इन्हां लोकां दे जाल च फस जांदे आ। ते रही गल धर्म दी, तां साडे धार्मिक ग्रंथां च साफ साफ लिखिआ कि साडा पार उतारा साडे कर्मां नाल होणा, दसां नौहां दी किरत करनी ते मालक दा शुकराना करना। पर पता नहीं क्यों ये छोटी जी गल साडे पल्ले नहीं पैंदी। ओए बेवकूफ बनाउण वाले दा तां फायदा है, वो तां बनाऊगा। समझना असीं मैं जो गुनाह कीता इसलिए रब ने तां मैनूं माफ नहीं करना, पर थोतों सारयां तों मैं हाथ जोड़ के माफी मंगदा। आ कुछ पैसा ना जे ती अपने सिर ते चढ़िया कर्जा ला लोगे तो मेरे मन नू थोड़ी तसली जरूर मिलूगी। जानन दी कोई किरन नी दींदी, इना अंदर तस गया, मेरा दा हाथ दे के खिच ले, डुबदी बेड़ी ला दे पार। मैं पापी तू बख्शण हार,
मैं पापी तू बख्शन हार, मैं पापी तू बख्शन हार, मैं पापी तू बख्शन हार। बहुता उच्चा उड़द्या नू फिर धरती किथे दींदी, ओनू कौन समत दे दूगा रब मारे मत जी दी। लाठी तेरी करे न खड़का डाडे अडाडी तेरी मार, मैं पापी तू बख्शन हार, मैं पापी तू बख्शन हार। एक ही हो गया जस्सी, एक ही हो गया जस्सी। मैं अपनी अखा मोरे अपने पुत नु मरदा होया नहीं देख सकती, कुछ तो कर जस्सी। चन्नू हौसला ना हार, परमात्मा साडे नाल इन्नी माड़ी नहीं कर सकता। चंगे दिन होणगे होणगे, चंगे दिन होणगे चन्नू, चंगे दिन होणगे। ओ रब्बा तेरे रंग न्यारे जे इको नू चजन सारे, फिर दिखदे ने दिने ही तारे ते बंदा करदा पुठे कारे। फिर जिंदगी दी गड्डी वाले टेंशन विच सवार, बाकी दे सब ठीक ठाक, बस इक गल ए सरकार सवारी अपने समान दी आप जिम्मेवार, सवारी अपने समान दी आप जिम्मेवार, सवारी अपने समान दी आप जिम्मेवार। ओ समझदार सब बाबे बन गए मूर्ख बन गए चेले, हां समझदार सब बाबे बन गए मूर्ख बन गए चेले। जिस बिजनेस विच कला वाले पै गए हो के वेले, तेरे ना दियां ओटां लै के बन गए डेरेदार, बाकी दे सब ठीक ठाक, बस इक गल ऐ सरकार सवारी अपने समान दी आप जिम्मेवार, सवारी अपने समान दी आप जिम्मेवार, सवारी अपने समान दी आप जिम्मेवार। ਜਿਨ੍ਹਾਂ ਦੇ ਪਿੱਛੇ ਲੱਗੇ ਤੁਰ ਪੇ ਰੈਬਰ ਨਿਕਲੇ ਕੱਚੇ, ਓ ਜਿਨ੍ਹਾਂ ਦੇ ਪਿੱਛੇ ਲੱਗੇ ਤੁਰ ਪੇ ਰੈਬਰ ਨਿਕਲੇ ਕੱਚੇ। ਜ਼ਿੰਦਗੀ ਦੀਆਂ ਮਜਬੂਰੀਆਂ ਅੱਗੇ ਇੱਕ ਇੱਕ ਬੰਦਾ ਨੱਚੇ, ਬੇਰੁਜ਼ਗਾਰੀ ਮਹਿੰਗਾਈ ਦੀ ਪਈ ਗਰੀਬ ਨੂੰ ਮਾਰ, ਬਾਕੀ ਦੇ ਸਭ ਠੀਕ ਠਾਕ, ਬਸ ਇੱਕ ਗੱਲ ਏ ਸਰਕਾਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, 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 ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।